आप जुड़े हैं जी डॉक्टर बलजिंदर जौड़ा साहब के नाल, उन्हां तों जानकारियां जिहड़ियां कुछ कपां लैणियां, जानकारियां की ने उही तुहाडे नाल साझियां करनियां। सेहत किन्नी जरूरी है ते सेहत दे वास्ते सेहत माहर भी जरूरी है, ते अज डॉक्टर बलजिंदर जौड़ा साहब अपने नाल शामिल है, इन्हां दा स्वागत करदे हां। जी डॉक्टर साहब स्वागत, सत श्री अकाल जी। सत श्री अकाल मेरे सारे श्रोतियां नूं, लिसनर्स नूं, रेडियो चन्न परदेसी दे लिसनर्स नूं मेरे वल्लों, यानी डॉक्टर बलजिंदर जौड़ा डायरेक्टर डॉक्टर जौड़ा क्लिनिक एंड होम्योपैथिक रिसर्च सेंटर रामपुरा फूल बठिंडा, प्यार भरी सत श्री अकाल सारे लिसनर्स नूं। बहुत मेहरबानी डॉक्टर साहब, बहुत धन्यवाद तुहाडा, सत श्री अकाल जी। सत श्री अकाल, तुसीं जुड़े हो ते नाल ही सजणो सोनू सारयां नूं जोड़दे होए असीं गल नूं अगे तोरीए, क्योंकि बहुत सारिया बीमारियां ने हरेक दे कोल ही हुंदियां, पर होम्योपैथी दे विच सारिया बीमारियां दा इलाज संभव है ज्यादातर। असीं इस प्लेटफार्म तों तुसीं सारे जानदे हो, खैर इहदे ते तां बहुती गल करन दी लोड़ नहीं, जतन करदे आं इक्को ही कि जिहड़े भी खास खास रोग ने, रोग तां कदे खास हुंदे, खैर अहम हुंदे आ जिहड़े सौखे तरीके नाल इलाज हो सके, उह इत्थे सलाह करके नहीं तां फिर मैडिकल दे वास्ते तुहानूं बकायदा तुहाडी डिटेल्स मैडिकली डायग्नोज करा के जिहड़े ट्रीटमेंट दसे जांदे ने उह भी जतन कीते जांदे कि कुछ चंगे डॉक्टर ल्यांदे जाण। डॉक्टर जौड़ा साहब अपने नाल शामिल ने, होम्योपैथी दे माहर है तुसीं जानदे हो, ते नंबर भी जानदे हो तुसीं 91164-2562 921642-5762 इस नंबर दे उत्ते सुनेहा दे दिओ, मैसेज कर सकदे हो मेरे परसनल नंबर ते, उत्थे लिखा हुआ मैसेज पढ़िया गया जाऊगा जां व्हाट्सएप दे उत्ते जां फेसबुक ते, इधर कॉल करके जुड़ना जे कोई सवाल है। तो हुण आपां डॉक्टर साहब दे नाल जुड़दे हां। सब तो पहला डॉक्टर साहब, जिहड़ी एक बहुत सारी कॉमन बीमारी है, बहुत मशहूर भी है, माइग्रेन। ये वैसे भी कहते वाह तरह की होंगी है, पर माइग्रेन होंगी क्यों है, होम्योपैथी हटा किवें दिंदी है, दोनों गल्लां दस्सो जी। सिद्धू साहब पहला तो बहुत खुशी होंगी है आपां नूं, मतलब लिसनर नाल विचारां दी अपने ज्ञान की सांझ पाउण लग्या बहुत खुशी होंगी है। ते सब तो पहला तो आप माइग्रेन बारे डिस्कस करन लगे हां, तो माइग्रेन बारे सिद्धू साहब कुछ इहदे नाम थले माइग्रेन कई बार कई लिसनर्स नूं श्रोतियां नूं हो सकदा है इहदी माइग्रेन का पूरा नाम ना पता होवे, कई देसी नाम हुंदे जिवें आपां अपने मालवे दे विच उल्लां उठनियां, ठीक है जी, जां अच्छा, अग्गा सिर दर्द। हां आ तुसीं तां मैनूं जमा ही नेड़े लै गए उल्लां उठण वाली गल, इह सुणदे हां इह बीमारी किधर गई, अजकल सुनी नहीं सी ये बीमारी किते नहीं गई जी, हजे भी है बहुत ज्यादा लोकां च, इन्हां नूं आपां उल्लां उठनियां जां घर दा दर्द इस नूं बोलदे आं जी, जां अद्धा सिर दर्द है, तां इह इस नूं मतलब इंग्लिश नेम जो मेडिकल नेम है साडा मेडिकल नेम, इस नूं असीं माइग्रेन बोलदे आं, अद्धे सिर दा दर्द हुंदा। मैं सब तो पहला तां अपने जिहड़े लिसनर्स आ उन्हां नूं जरूर कहांगा कि जेकर तुहाडे किसे भी नेड़े तेड़े जां किसे मतलब घर दे विच जां किसे दोस्त मित्र नूं कोई भी माइग्रेन उल्लां उठनियां घर दा सिर दर्द है, तां इह जो साडा जो सिद्धू साहब दे उदम नाल इक हैल्थ दा प्रोग्राम चल रहा है, साडा हैल्थ दा प्रोग्राम चल रहा है, इस नूं तुसीं ध्यान नाल सुनो तां मैनूं लगदा वी इह बहुत ज्यादा फायदेमंद तुहानूं होगा। तो सिद्धू साहब सब तो पहला तां आपां इह दस्सदे हां माइग्रेन की हुंदा है जी। माइग्रेन नूं आपां उल्लां उठनियां जां घर दा दर्द सिर दर्द एक पासे का दर्द भी आपां कह सकते हैं, यह मोस्टली की हुंदे ने जी, यह वन साइड मतलब पेन हुंदा हैड दे, इधर मतलब राइट साइड और लैफ्ट साइड या खब्बे पासे या सज्जे पासे, ज्यादातर तौर पर एक पासे का ही सिर मतलब सिर दर्द बोलदे आ तुसीं देखोगे घर दे विच, अक्सर ही यह लेडीज दे विच ज्यादा वैसे देखण च पाया गया, इहदे जिहड़े क्यों लेडीज च, इह भी मैं तुहानूं कॉल आपां अगे अगे डिटेल दे विच जदों जावांगे डिस्कस करांगे जी। तां इह जो एक पासे का सिर दर्द है घर का दर्द है माइग्रेन है, यह कई बार की हुंदा है जी भी जदों इस दे विच एक कंडीशन हुंदी है, इस नूं असीं ऑरा बोलते हैं जी। ऑरा मतलब भी बीमारी शुरू होने तो पहला, तकलीफ शुरू होने तो पहला बंदे नूं कुछ ना कुछ लक्षण सिम्पटम्स आने शुरू हो जाते हैं, भी उन्हूं पता लगन लग जाता कि हुण मैं कुछ अनकंफर्टेबल जां कुछ तकलीफ मैनूं हो रही है, मैनूं सिर दर्द हो रहा है, ਤਾਂ ਉਸ ਚੀਜ਼ ਨੂੰ ਔਰਾ ਜੋ ਹੁੰਦਾ, ਔਰਾ ਇਸ ਡਿਜ਼ੀਜ਼ ਦਾ ਇਹ ਹੁੰਦਾ ਵੀ ਕਈ ਵਾਰ ਜਦੋਂ ਆਪਾਂ ਦੇਖਦੇ ਹਾਂ ਸਿਰ ਦਰਦ ਸ਼ੁਰੂ ਹੋਣ ਤੋਂ ਪਹਿਲਾਂ ਆਦਮੀ ਜਾਂ ਕੋਈ ਜੋ ਵੀ ਕੋਈ ਪੇਸ਼ੈਂਟ ਹੈ ਲੇਡੀਜ਼ ਹੈ
ਉਹ ਕਹਿੰਦੇ ਵੀ ਉਹਨਾਂ ਨੂੰ ਲਾਈਟ ਦੇ ਨਾਲ ਤਕਲੀਫ ਹੁੰਦੀ ਹੈ, ਲਾਈਟ ਦੇ ਵਿੱਚ ਮੇਰਾ ਲਾਈਟ ਬੰਦ ਕਰ ਦੋ। ਮੋਸਟਲੀ ਪੇਸ਼ੈਂਟ ਆਏ ਸਾਡੇ ਕੋਲ ਆ ਕੇ ਦੱਸਦੇ ਆ ਵੀ ਉਹਨਾਂ ਦੇ ਜੇ ਕੋਈ ਅਟੈਂਡੈਂਟ ਹੈ ਵੀ ਉਹ ਜਦੋਂ ਸਿਰ ਦਰਦ ਹੁੰਦਾ ਨਾ ਜੀ ਇਸ ਨੂੰ ਫਲਾਣੇ ਫਲਾਣੇ ਜੋ ਵੀ ਕੋਈ ਹੈ ਵੀ ਐਂ ਕਹਿਣ ਲੱਗ ਜਾਂਦਾ ਵੀ ਮੈਨੂੰ ਤੁਸੀਂ ਲਾਈਟਾਂ ਲੂਟਾਂ ਜਾਂ ਕਮਰੇ ਦੀਆਂ ਬੰਦ ਕਰ ਦੋ। ਹਾਂ ਹਾਂ ਯੈਸ ਯੈਸ ਲਾਈਟ ਸਿਰ ਚ ਵੱਜ ਗਈ ਇਸ ਨੂੰ ਲਾਈਟ ਸੈਂਸਿਟੀਵਿਟੀ ਵੀ ਅਸੀਂ ਮੈਡੀਕਲ ਲੈਂਗੁਏਜ ਚ ਜਾਂ ਫੋਟੋਫੋਬੀਆ ਜੇ ਧੁੱਪ ਦੇ ਵਿਚ ਅਗਰ ਧੁੱਪ ਦੇ ਵਿਚ ਨਹੀਂ ਜਾਣਾ ਚਾਹੁੰਦਾ ਉਹਨੂੰ ਮੈਂ ਕਮਰਾ ਬੰਦ ਕਰਕੇ ਆਰਾਮ ਨਾਲ ਹਨੇਰੇ ਚ ਪੈ ਜਾ। ਸੋ ਇਹ ਇੱਕ ਅਹੁਦਾ ਹੁੰਦਾ ਜੀ ਉਹਦੇ ਵਿਚ ਸਾਨੂੰ ਮਤਲਬ ਕੰਡੀਸ਼ਨ ਜਦੋਂ ਕੋਈ ਪੇਸ਼ੈਂਟ ਇੱਕ ਸਿਰ ਦਰਦ ਕਹਿੰਦਾ ਜਾਂ ਕੋਈ ਇਸ ਤਰ੍ਹਾਂ ਦੀ ਕੰਡੀਸ਼ਨ ਕਹਿੰਦਾ ਉਸ ਚ ਅਸੀਂ ਡਿਫਰੈਂਸ਼ੀਏਟ ਕਰ ਲੈਂਦੇ ਵੀ ਸਿਰ ਦਰਦ ਤਾਂ ਵੈਸੇ ਵੀ ਹੋ ਸਕਦਾ ਕਦੋਂ ਮਰਜ਼ੀ, ਧੁੱਪ ਚ ਵੀ ਹੋ ਸਕਦਾ, ਸਿਖਰ ਦੁਪਹਿਰੇ ਹੋ ਸਕਦਾ, ਕਦੋਂ ਮਰਜ਼ੀ ਹੋ ਸਕਦਾ, ਕੋਈ ਬਲੱਡ ਪ੍ਰੈਸ਼ਰ ਵਧੇ ਨਾ ਹੋ ਸਕਦਾ, ਬਟ ਜਦੋਂ ਕੋਈ ਪੇਸ਼ੈਂਟ ਇਸ ਤਰ੍ਹਾਂ ਦੀ ਆ ਕੇ ਕੰਡੀਸ਼ਨ ਦੱਸਦਾ ਦੈਟ ਮੀਨਸ ਉਹਨੂੰ ਸਿਰ ਦਰਦ ਨਾ ਸਮਝੋ ਜੀ, ਉਸਨੂੰ ਮਾਈਗ੍ਰੇਨ ਹੈ, ਉਸਨੂੰ ਉੱਲਾਂ ਉੱਠਦੀ ਹੈ, ਉਸਨੂੰ ਘਰ ਦਾ ਦਰਦ ਹੈ, ਇਹ ਚੀਜ਼ ਨੂੰ ਆਪਾਂ ਨੂੰ ਧਿਆਨ ਨਾਲ ਸਮਝ ਲੈਣਾ ਚਾਹੀਦਾ। ਸੋ ਇਹ ਜਦੋਂ ਕੋਈ ਪੇਸ਼ੈਂਟ ਆ ਕੇ ਦੱਸਦਾ ਤਾਂ ਸਾਡੇ ਦਿਮਾਗ ਚ ਫਸਟ ਆਫ ਆਲ ਸਭ ਤੋਂ ਪਹਿਲਾਂ ਮਾਈਗ੍ਰੇਨ ਦਾ ਹੀ ਵੱਜਦਾ ਕਿ ਇਹ ਮਾਈਗ੍ਰੇਨ ਦੀ ਇਸਨੂੰ ਤਕਲੀਫ ਹੈ। ਉਸ ਦੇ ਨਾਲ ਕੀ ਹੁੰਦਾ ਕਿ ਕਈ ਵਾਰ ਪੇਸ਼ੈਂਟ ਨੂੰ ਮਤਲਬ ਆ ਕੇ ਕਹਿੰਦਾ ਵੀ ਸਾਨੂੰ ਜੀ ਕੱਚਾ ਹੁੰਦਾ ਜੀ, ਇਹਨੂੰ ਜੀ ਕੱਚਾ ਬਹੁਤ ਹੁੰਦਾ, ਇਹਨੂੰ ਹਰ ਟਾਈਮ ਬੱਤ ਜੇ ਲੱਗੇ ਰਹਿੰਦੇ ਆ, ਜਾਂ ਆਪਾਂ ਕਹਿ ਸਕਦੇ ਹਾਂ ਉਲਟੀ ਜ਼ਿਆਦਾ ਆਉਂਦੀ ਹੈ ਜੀ, ਜਦੋਂ ਸਿਰ ਦਰਦ ਹੁੰਦੀ ਹੈ ਉਲਟੀ ਆਉਂਦੀ ਹੈ। ਔਰ ਮੋਸਟਲੀ ਕੀ ਹੁੰਦਾ ਜੀ ਸਿੱਧੂ ਸਾਹਿਬ ਪੇਸ਼ੈਂਟ ਨੂੰ ਹੈਡੇਕ ਜਿਹੜਾ ਹੁੰਦਾ ਨਾ ਜੀ ਮਾਈਗ੍ਰੇਨ ਹੁੰਦਾ, ਮਾਈਗ੍ਰੇਨ ਚ ਜਿਹੜਾ ਹੈਡੇਕ ਹੁੰਦਾ ਉਲਟੀ ਆਉਣ ਨਾਲ ਰਿਲੀਫ ਮਿਲਦਾ, ਆਰਾਮ ਮਿਲਦਾ, ਜਾਂ ਕਈ ਵਾਰ ਪੇਸ਼ੈਂਟ ਕਹਿੰਦਾ ਵੀ ਮੈਨੂੰ ਧੁੰਦਲਾ ਧੁੰਦਲਾ ਜਿਹਾ ਦਿਖਾਈ ਦਿੰਦਾ ਜੀ। ਇਹ ਸਾਰੇ ਜਦੋਂ ਲੱਛਣ ਅਗਲਾ ਪੇਸ਼ੈਂਟ ਸਾਨੂੰ ਆ ਕੇ ਦੱਸਦਾ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਮਾਈਗ੍ਰੇਨ ਦਾ ਪੇਸ਼ੈਂਟ ਹੈ, ਇਸ ਨੂੰ ਮਾਈਗ੍ਰੇਨ ਹੈ, ਇਹਨੂੰ ਸਿੰਪਲ ਹੈਡੇਕ ਦਾ ਟ੍ਰੀਟ ਨਹੀਂ ਕਰਨਾ, ਇਸ ਨੂੰ ਮਾਈਗ੍ਰੇਨ ਦੇ ਹਿਸਾਬ ਨਾਲ ਟ੍ਰੀਟ ਕਰਨਾ। ਮਾਈਗ੍ਰੇਨ ਦੇ ਵਿੱਚ ਸਿਰ ਦਰਦ ਦੇ ਨਾਲ ਨਾਲ ਨੂੰ ਜਿਹੜੇ ਪੇਟ ਦੇ ਗੈਸਟ੍ਰਿਕ ਸਿੰਪਟਮਸ ਹੈਗੇ ਆ, ਹਾਜ਼ਮੇ ਦੇ ਹੈ, ਪੇਟ ਦਾ ਕੋਈ ਬਦ ਹਜ਼ਮੀ ਹੈ, ਖੱਟੇ ਕੌੜੇ ਡਕਾਰ ਹੈ, ਪੇਟ ਗੈਸ ਹੈ, ਕਬਜ਼ ਹੈ ਜਾਂ ਤੇਜ਼ਾਬ ਬੰਦ ਹੈ, ਉਹ ਸਾਰੀਆਂ ਚੀਜ਼ਾਂ ਅਸੀਂ ਨਾਲ ਨੂੰ ਕੰਸਿਡਰ ਕਰਕੇ ਮਤਲਬ ਦਵਾਈ ਦਿੰਦੇ ਹਾਂ। ਇਹ ਮੋਸਟਲੀ ਜਿਹੜਾ ਸਿਰ ਦਰਦ ਹੈ ਜਾਂ ਤਾਂ ਲਾਈਟ ਦੇ ਵਿੱਚ ਜਿਵੇਂ ਆਪਾਂ ਦੱਸਿਆ ਵੀ ਲਾਈਟ ਸੈਂਸਿਟੀਵਿਟੀ ਹੁੰਦੀ ਹੈ, ਲਾਈਟ ਚ ਜ਼ਿਆਦਾ ਹੁੰਦਾ, ਧੁੱਪ ਦੇ ਵਿੱਚ ਬਾਹਰ ਜ਼ਿਆਦਾ ਹੁੰਦਾ, ਠੀਕ ਹੈ ਜੀ, ਜਾਂ ਕਈ ਵਾਰ ਕੀ ਹੁੰਦਾ ਵੀ ਸਾਊਂਡ ਸਿਸਟਮ ਇਹੋ ਜਿਹੇ ਪੇਸ਼ੈਂਟ ਆਏ ਕਹਿੰਦੇ ਵੀ ਸਭ ਤੋਂ ਕਾਂਤ ਜਾ ਚਾਹੁੰਦੇ, ਜਿਸਨੂੰ ਪੰਜਾਬੀ ਭਾਸ਼ਾ ਸਾਡੇ ਕੋਲ ਆ ਕੇ ਸਿੱਧੂ ਸਾਹਿਬ ਬੋਲਦੇ ਵੀ ਕਾਂਤ, ਇਕਾਂਤ ਵੀ ਨੀ ਬੋਲਦੇ ਕਾਂਤ ਹੀ ਬੋਲਦੇ, ਇਹਨੂੰ ਫਲਾਣੇ ਨੂੰ ਕਾਂਤ ਜੀ ਚਾਹੀਦੀ ਹੈ ਜੀ, ਕਾਂਤ ਚ ਜਾ ਕੇ ਆਰਾਮ ਨਾਲ ਕਮਰੇ ਚ ਲਾਈਟਾਂ ਬੰਦ ਕਰਕੇ ਪੈ ਜਾਂਦਾ ਹੈ ਤੇ ਉਸ ਨੂੰ ਹਾਂਜੀ ਹਾਂ ਗੁਣਵੱਠਾ ਜਿਹਾ ਬਣ ਕੇ ਨਾ ਉਸ ਨੂੰ ਮਤਲਬ ਕਿਸੇ ਕਿਸਮ ਦੀ ਆਵਾਜ਼, ਕੋਈ ਮਿਊਜ਼ਿਕ ਸਿਸਟਮ ਹੈ ਜਾਂ ਆਵਾਜ਼ਾਂ ਆਉਂਦੀਆਂ, ਕਿਤੇ ਰੇਡੀਓ ਚੱਲਦਾ, ਟੀਵੀ ਚੱਲਦਾ, ਤਾਂ ਉਸ ਨੂੰ ਐਂ ਲੱਗਦਾ ਵੀ ਇਹ ਮੇਰੀ ਜਿਹੜੀਆਂ ਆਵਾਜ਼ਾਂ ਹੈਗੀਆਂ ਸਿਰ ਦੇ ਵਿੱਚ ਥੌੜੇ ਵਾਂਗੂ ਵੱਜਦੀ। ਸੋ ਇਹ ਸੱਜਣੋ ਜੇ ਕਿਸੇ ਵੀ ਮਤਲਬ ਇਨਸਾਨ ਨੂੰ ਇਸ ਤਰ੍ਹਾਂ ਦਾ ਸਿਰ ਦਰਦ ਹੁੰਦਾ, ਇਸ ਤਰ੍ਹਾਂ ਦੇ ਲੱਛਣ ਆਉਂਦੇ ਆ, ਤਾਂ ਇਸ ਨੂੰ ਆਪਾਂ ਸਿਰ ਦਰਦ ਨਹੀਂ, ਇਸ ਨੂੰ ਮਾਈਗ੍ਰੇਨ, ਇਸ ਨੂੰ ਕੁੱਲਾਂ ਦਾ ਦਰਦ, ਘਾਰ ਦਾ ਦਰਦ ਕਵਾਂਗੇ, ਉਸ ਦੀ ਉਸ ਹਿਸਾਬ ਨਾਲ ਮਤਲਬ ਟ੍ਰੀਟਮੈਂਟ ਹੋਣੀ ਜ਼ਰੂਰੀ ਹੈ ਜੀ। ਫੇਰ ਜਿਵੇਂ ਸਾਡੇ ਕੋਲ ਆਉਂਦੇ ਅਸੀਂ ਉਹਨਾਂ ਨੂੰ ਡਿਗ ਆਊਟ ਕਰਦੇ ਆ, ਦੇਖਦੇ ਆ ਵੀ ਕੀ ਕਾਜ਼ ਹੈ, ਕੀ ਵਜ੍ਹਾ ਹੈਗੀ ਹੈ ਇਹ ਸਿਰ ਦਰਦ ਹੋਣ ਦੀ। ਕਈ ਵਜ੍ਹਾ ਵੀ ਹਰ ਇੱਕ ਚੀਜ਼ ਦੀ ਹੁੰਦੀ ਹੈ ਜੀ, ਮੋਸਟਲੀ ਅਸੀਂ ਪੁੱਛਦੇ ਆ ਵੀ ਕੋਈ ਇਹਦੇ ਵਿੱਚ ਫੈਮਿਲੀ ਕੌਜ਼ ਜ਼ਰੂਰ ਹੁੰਦਾ, ਸਿੱਧੂ ਸਾਹਿਬ ਅਕਸਰ ਦੇਖਣ ਚ ਆਉਂਦਾ ਵੀ ਕਿਤੇ ਨਾ ਕਿਤੇ ਜਿਹਨੂੰ ਕਿਤੇ ਸਿਰ ਦਰਦ ਹੁੰਦਾ, ਮਾਈਗ੍ਰੇਨ ਹੁੰਦਾ, ਉਹਨੂੰ ਉਹਦੇ ਪਰਿਵਾਰ ਦੇ ਵਿੱਚ ਉਹਦੇ ਮਾਤਾ ਨੂੰ ਪਿਤਾ ਨੂੰ ਕੋਈ ਹੋਰ ਨਾਨਕਿਆਂ ਦਾਦਕਿਆਂ ਚ ਕੋਈ ਭੂਆ ਹੋਇਆ, ਚਾਚਾ ਹੋਇਆ, ਕਿਸੇ ਵੀ ਕਿਸਮ ਦਾ ਮਾਮਾ ਹੋਇਆ, ਮਤਲਬ ਇਹ ਚ ਕੋਈ ਫੈਮਿਲੀ ਹਿਸਟਰੀ ਜ਼ਰੂਰ ਆਊਗੀ ਵੀ ਫੈਮਿਲੀ ਹਿਸਟਰੀ ਸਾਡੇ ਫਲਾਣੇ ਫਲਾਣੇ ਬੰਦੇ ਨੂੰ ਵੀ ਇਸ ਤਰ੍ਹਾਂ ਦਾ ਸਿਰ ਦਰਦ ਹੁੰਦਾ ਸੀ ਜੀ, ਉਹ ਵੀ ਫਿਰ ਬਹੁਤ ਔਖਾ ਸੀ, ਸਾਰੀ ਉਮਰ ਇਸ ਤਰ੍ਹਾਂ ਹੀ ਰਿਹਾ। ਬਟ ਮੈਂ ਇੱਕ ਗੱਲ ਚ ਕਹਿਣਾ ਚਾਹੁੰਦਾ ਵੀ ਹੋਮਿਓਪੈਥੀ ਦੇ ਵਿੱਚ ਸਾਰੀ ਉਮਰ ਨੂੰ ਨਾ ਸੋਚਿਓ, ਐਲੋਪੈਥੀ ਹੋ ਸਕਦਾ, ਜਿਹੜੇ ਲਿਸਨਰ ਸੁਣਦੇ ਆ ਜੇ ਉਹ ਹੋਮਿਓਪੈਥੀ ਚ ਬਿਲੀਵ ਕਰਦੇ ਆ ਤਾਂ ਹੋਮਿਓਪੈਥੀ ਦੇ ਵਿੱਚ ਇਹ ਕੁਛ ਕੁ ਮਹੀਨਿਆਂ ਦੀ ਦਵਾਈ ਦੇ ਨਾਲ ਹੀ ਇਹ ਰਿਲੀਫ ਨਹੀਂ, ਇਹ ਕਿਉਰ ਹੋਊਗਾ। ਰਿਲੀਫ ਤਾਂ ਹੁੰਦਾ ਜਿਹਨੂੰ ਆਪਾਂ ਕਹਿੰਦੇ ਫਾਰ ਦਾ ਟਾਈਮਿੰਗ, ਦਵਾਈ ਲੈ ਲਈ ਜੀ, ਟੀਕਾ ਲਵਾ ਲਿਆ, ਉਹਦੇ ਨਾਲ ਠੀਕ ਹੋ ਗਿਆ, ਚਲੋ ਮੈਂ ਅੱਜ ਠੀਕ ਹਾਂ, ਕੱਲ ਨੂੰ ਫਿਰ ਕੱਲ ਨੂੰ ਦੇਖਾਂਗੇ। ਬਟ ਹੋਮਿਓਪੈਥੀ ਦੇ ਵਿੱਚ ਇਸਦਾ ਰਿਲੀਫ ਨਹੀਂ ਆਪਾਂ ਕਹਿ ਸਕਦੇ, ਮਤਲਬ ਇਸ ਨੂੰ ਕਿਉਰ ਕਹਿ ਸਕਦੇ ਤਾਂ ਕਿ ਪਰਮਾਨੈਂਟ ਤੌਰ ਤੇ ਇਸ ਚੀਜ਼ ਤੋਂ ਨਿਜਾਤ ਹੀ ਪਾਈ ਜਾ ਸਕਦੀ ਹੈ ਜੀ, ਫਾਹਾ ਹੀ ਵੱਢਿਆ ਜਾ ਸਕਦਾ ਜੀ, ਫਾਹਾ ਵੱਢਿਆ ਜਾ ਸਕਦਾ ਜਿਵੇਂ ਆਪਾਂ ਕਹਿ ਸਕਦੇ ਜੀ, ਫਾਹਾ ਵੱਢਿਆ ਜਾ ਸਕਦਾ। ਸੋ ਫੈਮਿਲੀ ਹਿਸਟਰੀ ਜੋ ਹੈਗੀ ਪੋਜ਼ਿਟਿਵ ਹੁੰਦੀ ਹੈ ਜੀ, ਕਿਤੇ ਨਾ ਕਿਤੇ ਸਿਰ ਦਰਦ ਦੀ ਮਾਈਗ੍ਰੇਨ ਦੀ ਦਿੱਕਤ ਹੁੰਦੀ ਹੈ, ਜਾਂ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਲੇਡੀਜ਼ ਦੇ ਵਿੱਚ ਜ਼ਿਆਦਾ ਹੁੰਦਾ ਜੀ। ਲੇਡੀਜ਼ ਦੇ ਵਿੱਚ ਸਿੱਧੂ ਸਾਹਿਬ ਇੱਕ ਕਾਰਨ ਹੈ ਕਿਉਂਕਿ ਲੇਡੀਜ਼ ਜ਼ਿਆਦਾ ਸੈਂਸਿਟਿਵ ਹੁੰਦੀ ਹੈ, ਲੇਡੀਜ਼ ਕਿਸੇ ਵੀ ਚੀਜ਼ ਨੂੰ
ਲੇਡੀਜ਼ ਇੱਕ ਇਹੋ ਜੀ ਮਤਲਬ ਕਹਿ ਲੋ ਵੀ ਮਤਲਬ ਐ ਲਾ ਲੋ ਵੀ ਉਹਨਾਂ ਦੀ ਇਹੋ ਜੀ ਨੇਚਰ ਹੁੰਦੀ ਆ, ਉਹ ਤਿਰ ਦਾ ਤਾੜ ਬਣਾ ਲੈਂਦੇ, ਥੋੜੀ ਚੀਜ਼ ਤੋਂ ਬਹੁਤ ਵੱਡੀ ਚੀਜ਼ ਬਣਾ ਲੈਂਦੀ ਹੈ। ਬੱਚੇ ਨੇ ਕੋਈ ਰੁਟੀਨ ਚ ਥੋੜੀ ਜਿਹੀ ਚੀਜ਼ ਨਹੀਂ ਕੀਤੀ ਰੁਟੀਨ ਦੀ, ਉਹਦੇ ਵਾਸਤੇ ਉਹਨਾਂ ਨੂੰ ਟੈਨਸ਼ਨ ਹੋ ਜਾਂਦੀ ਕੋਈ ਮੇਰੇ ਬੱਚੇ ਨੇ ਰੋਟੀ ਨਹੀਂ ਖਾਧੀ ਟੈਨਸ਼ਨ ਹੋ ਗਈ, ਕੋਈ ਹੋਰ ਕਿਸੇ ਗੱਲ ਦੀ ਘਰ ਚ ਸਾਡੀ ਕੋਈ ਦੋ ਚਾਰ ਦਿਨ ਕਮਾਈ ਘੱਟ ਹੈ ਇਸ ਚੀਜ਼ ਦੀ ਟੈਨਸ਼ਨ ਹੋ ਗਈ। ਸੋ ਲੇਡੀਜ਼ ਨੂੰ ਜੋ ਟੈਨਸ਼ਨ ਹੈ, ਸਟ੍ਰੈਸ ਹੈ, ਮਾਨਸਿਕ ਤਣਾਅ ਹੈ, ਇਹ ਮੇਲਜ਼ ਦੇ ਕੰਪੈਰੇਟਿਵਲੀ ਬਹੁਤ ਜ਼ਿਆਦਾ ਹੁੰਦਾ। ਉਸੇ ਦੇ ਕਾਰਨ ਮੈਡੀਕਲ ਲਾਈਨ ਦੇ ਵਿੱਚ ਅਸੀਂ ਮੰਨਦੇ ਹਾਂ ਜੋ ਮਾਈਗ੍ਰੇਨ ਹੈ ਉਹ ਲੇਡੀਜ਼ ਚ ਜੈਂਟਸ ਦੇ ਕੰਪੈਰੇਟਿਵਲੀ ਵੱਧ ਹੁੰਦਾ। ਸਾਡੇ ਕੋਲ ਜੇ 100 ਮਰੀਜ਼ ਓਪੀਡੀ ਚ ਆਉਂਦੇ ਆ ਕੋਈ ਮਾਈਗ੍ਰੇਨ ਦੇ, ਤਾਂ ਉਹਨਾਂ ਦੇ ਵਿੱਚ ਮੋਰ ਦੈਨ 85% ਜਿਹੜੇ ਲੇਡੀਜ਼ ਦੀ ਹੁੰਦੀ ਹੈ ਜੀ। ਸੋ ਇਹ ਇੱਕ ਬਹੁਤ ਵੱਡਾ ਕੌਜ਼ ਹੈ ਜੀ, ਔਰ ਕੌਜ਼ ਦੇ ਨਾਲ ਲੇਡੀਜ਼ ਚ ਹੋਣ ਦੀ ਵਜ੍ਹਾ ਵੀ ਇਹੀ ਹੈ, ਸਟ੍ਰੈਸ ਹੈ, ਟੈਨਸ਼ਨ ਹੈ, ਮਾਨਸਿਕ ਦਬਾਅ ਹੈ, ਜਾਂ ਉਹਦੇ ਕਾਰਨ ਕੀ ਹੁੰਦਾ ਫਿਰ ਨੀਂਦ ਨਹੀਂ ਆਉਂਦੀ, ਇਨਸੌਮਨੀਆ ਹੋ ਜਾਂਦਾ ਜਿਸ ਨੂੰ ਮੈਡੀਕਲ ਲੈਂਗੁਏਜ ਅਸੀਂ ਬੋਲਦੇ ਹਾਂ ਜੀ। ਨੀਂਦ ਜਦੋਂ ਪੂਰੀ ਨਹੀਂ ਹੁੰਦੀ, ਪ੍ਰੋਪਰ ਨੀਂਦ ਦਾ ਸਰਕਲ, ਨੀਂਦ ਦਾ ਸਰਕਲ ਕਿਸੇ ਵੀ ਬਿਮਾਰੀ ਨੂੰ ਜੇ ਕਿਸੇ ਦਾ ਨੀਂਦ ਦਾ ਸਰਕਲ ਪੂਰਾ ਹੁੰਦਾ ਤਾਂ ਉਹਦੀ ਬਿਮਾਰੀ ਦਾ ਮਤਲਬ 20-25% ਇਲਾਜ ਆਪਣੇ ਆਪ ਨੀਂਦ ਦੇ ਸਰਕਲ ਨਾਲ ਹੀ ਹੋ ਜਾਂਦਾ ਜੀ। ਨੀਂਦ ਦਾ ਸਰਕਲ ਪੂਰਾ ਹੋਣਾ ਬਹੁਤ ਜ਼ਰੂਰੀ ਹੈ। ਸੋ ਸੱਜਣੋ, ਸਾਰੇ ਜੋ ਰੇਡੀਓ ਸੁਣਦੇ, ਮੇਰੀ ਹਰ ਇੱਕ ਨੂੰ ਦਰਖਾਸਤ ਹੈ, ਹਰ ਇੱਕ ਦੇ ਮਤਲਬ ਅਡਵਾਈਜ਼ ਹੈ ਵੀ ਆਪਦੀ ਨੀਂਦ ਜ਼ਰੂਰ ਪੂਰੀ ਕਰਿਆ ਕਰੋ, ਹੋਰ ਕੁਛ ਮਰਜ਼ੀ ਕਰੋ, ਆਪਦਾ ਟਾਈਮ ਦਾ 6-7 ਘੰਟੇ ਤਾਂ ਬੱਚਿਆਂ ਦੇ ਵਿੱਚ ਤਾਂ 8 ਘੰਟੇ ਤੱਕ ਦੀ ਨੀਂਦ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਬੰਦਾ ਸਿਹਤਮੰਦ ਰਹੇ ਜੀ। ਤੇ ਇਹ ਕਾਰਨ ਹੈ ਜੀ ਮਾਈਗ੍ਰੇਨ ਦੇ। ਮਾਈਗ੍ਰੇਨ ਦੇ ਫਿਰ ਜਿਵੇਂ ਮੈਂ ਪਹਿਲਾਂ ਦੱਸਿਆ, ਕਿਉਂਕਿ ਮਾਈਗ੍ਰੇਨ ਮੋਸਟਲੀ ਪੇਟ ਦੇ ਨਾਲ, ਸਿਰ ਦਰਦ ਦੇ ਨਾਲ, ਪੇਟ ਦੀਆਂ ਤਕਲੀਫਾਂ ਹੁੰਦੀਆਂ, ਕਿਉਂਕਿ ਤੇਜ਼ਾਬ ਬੰਦ ਹੈ, ਉਲਟੀ ਆਉਂਦੀ ਸਾਡੇ ਨਾਲ ਨੇ ਜੀ। ਸਰੋਤਿਆਂ ਨੂੰ ਜ਼ਰੂਰ ਜ਼ਰੂਰ ਮਤਲਬ ਇੱਕ ਬੇਨਤੀ ਹੈ ਕਿ ਜ਼ਰੂਰ ਤੁਸੀਂ ਆਪਣੀ ਜਿਹੜੀ ਕੁਐਰੀਜ਼ ਹੈਗੀ ਜ਼ਰੂਰ ਪੁੱਛੋ, ਜ਼ਰੂਰੀ ਨਹੀਂ ਜੋ ਟੌਪਿਕ ਚੱਲ ਰਿਹਾ ਇੱਥੇ ਪੁੱਛੋ, ਕਿਸੇ ਵੀ ਕੁਐਰੀ ਕਿਸੇ ਵੀ ਡਿਜ਼ੀਜ਼ ਤੇ ਤੁਸੀਂ ਪੁੱਛ ਸਕਦੇ, ਬਹੁਤ ਖੁਸ਼ੀ ਹੋਊਗੀ। ਤੋ ਸੋ ਮਤਲਬ ਆਪਣਾ ਟਾਈਮ ਤੇ ਖਾਣਾ ਜ਼ਰੂਰ ਖਾਣਾ ਚਾਹੀਦਾ, ਆਪਾਂ ਮਤਲਬ ਕੰਮ ਆਪਦੇ ਪੇਟ ਵਾਸਤੇ ਭੱਜੇ ਫਿਰਦੇ ਆ, ਕੋਈ ਟਰੱਕ ਚਲਾਉਣੇ ਆ, ਕੋਈ ਨੌਕਰੀਆਂ ਕਰਦੇ ਆ, ਕੁਛ ਹੋਰ ਕਰਦੇ ਆ, ਸੋ ਆਪਦਾ ਪੇਟ ਵਾਸਤੇ ਸਾਰਾ ਤੁਰੇ ਫਿਰਦੇ ਆ, ਤਾਂ ਪੇਟ ਦੀ ਜਿਹੜੀ ਭੁੱਖ ਹੈਗੀ ਆ ਪੇਟ, ਉਹ ਜ਼ਰੂਰ ਸ਼ਾਂਤ ਕਰਨੀ ਚਾਹੀਦੀ ਹੈ। ਟਾਈਮ ਤੇ ਖਾਣਾ ਖਾਓ, ਬ੍ਰੇਕਫਾਸਟ ਟਾਈਮ ਤੇ ਹੋਵੇ, ਲੰਚ ਟਾਈਮ ਤੇ ਹੋਵੇ, ਡਿਨਰ ਟਾਈਮ ਤੇ ਹੋਵੇ, ਠੀਕ ਹੈ, ਥੋੜਾ ਬਹੁਤ ਅੱਧਾ ਘੰਟਾ ਘੰਟਾ ਇੱਧਰ ਉੱਧਰ ਹੋ ਸਕਦਾ, ਬਟ ਉਹਨੂੰ ਮਿਸ ਨਾ ਕਰੋ। ਜੋ ਲੋਕ ਸਿੱਧੂ ਸਾਹਿਬ ਮਿਸ ਕਰਦੇ ਨੇ ਖਾਣਾ, ਖਾਸ ਤੌਰ ਤੇ ਬ੍ਰੇਕਫਾਸਟ ਦੀ, ਮਤਲਬ ਇਹ ਚ ਮੈਡੀਕਲੀ ਇਹ ਦੇਖਿਆ ਗਿਆ ਵੀ ਜਿਹੜੇ ਲੋਕ ਬ੍ਰੇਕਫਾਸਟ ਮਿਸ ਕਰਦੇ ਆ, ਜਾਂ ਬ੍ਰੇਕਫਾਸਟ ਕਿਸੇ ਟਾਈਮ ਮੰਨ ਲਓ 9-10 ਦੀ ਜਗ੍ਹਾ ਤੇ ਕੋਈ ਕਹਿੰਦੇ ਮੈਂ ਤਾਂ 12 ਵੱਜ ਗਏ ਜੀ, ਜਾਂ ਸਵੇਰੇ 6 ਵਜੇ ਕੁਛ ਖਾ ਪੀ ਲਿਆ, ਇਹ ਚੀਜ਼ਾਂ ਨਾ ਕਰੋ, ਬ੍ਰੇਕਫਾਸਟ ਨੂੰ ਜ਼ਰੂਰ ਟਾਈਮ ਤੇ ਕਰੋ। ਜੇ ਬ੍ਰੇਕਫਾਸਟ ਟਾਈਮ ਤੇ ਕਰੋਗੇ ਤਾਂ ਮਾਈਗ੍ਰੇਨ ਕਾਫੀ ਹੱਦ ਤੱਕ ਮਤਲਬ ਤੁਹਾਨੂੰ ਕੰਟਰੋਲ ਚ ਰਹੇਗਾ ਜੀ, ਠੀਕ ਹੈ। ਜਦੋਂ ਆਪਾਂ ਖਾਣੇ ਪੀਣੇ ਠੀਕ ਹੈ ਤਾਂ ਪੇਟ ਚ, ਹਾਂਜੀ ਸਰ ਜੀ ਜੀ, ਹਾਂ ਤੁਸੀਂ ਦੱਸ ਰਹੇ ਸੀ, ਜਦੋਂ ਆਪਾਂ ਖਾਣੇ ਪੀਣੇ ਠੀਕ ਹੈ ਤਾਂ ਉਹਦੇ ਨਾਲ ਕੀ ਹੁੰਦਾ ਵੀ ਪੇਟ ਦੀ ਕੋਈ ਵੀ ਕਿਸੇ ਕਿਸਮ ਦੀ ਬਿਮਾਰੀ ਹੈ, ਕੋਈ ਪੇਟ ਚ ਤੇਜ਼ਾਬ ਬਣਦਾ, ਪੇਟ ਚ ਗੈਸ ਬਣਦੀ ਹੈ, ਅਫਰੀਮ ਆਉਂਦਾ, ਮਤਲਬ ਕੀ ਬੋਲਦੇ ਆਪਾਂ ਉਸ ਨੂੰ, ਕਬਜ਼ ਵਗੈਰਾ ਹੁੰਦੀ ਹੈ, ਠੀਕ ਹੈ ਨਾ ਜੀ, ਤਾਂ ਇਹਨਾਂ ਚੀਜ਼ਾਂ ਨੂੰ ਅਸੀਂ ਉਹਨਾਂ ਨੂੰ ਸ਼ਾਮਲ ਕਰ ਲਈਏ, ਕੀ ਕਹਿਣਾ ਚਾਹੁੰਦੇ ਨੇ ਜਾਣਦੇ ਆ। ਹਾਂਜੀ ਸਵਾਗਤ, ਹੈਲੋ ਹੈਲੋ ਭਾਈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਹੋ ਜੀ? ਜੀ ਬਿਲਕੁਲ। ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਸਰ, ਸਤਿ ਸ੍ਰੀ ਅਕਾਲ ਸਭ ਤੇ ਸਾਰੇ ਸਾਰੇ ਸਰੋਤਿਆਂ ਗੱਲ ਪੁੱਛਦੇ ਨੇ, ਸਤਿ ਸ੍ਰੀ ਅਕਾਲ ਜੀ ਜੀ। ਹਾਂਜੀ ਹਾਂ ਸਰ, ਮੈਨੂੰ ਪ੍ਰੋਬਲਮ ਆਈ ਸੀ ਨਾ, ਮੈਂ ਹੁਣ ਕਈ ਵਾਰੀ ਡਰਿੰਕ ਲੈ ਲਈ ਰਾਤ ਨੂੰ ਕਿੱਦਾਂ ਫਿਰ ਤੋਂ। ਹਾਂਜੀ ਹਾਂ, ਤਾਂ ਸਵੇਰ ਨੂੰ ਨਾ ਮੈਨੂੰ ਬਹੁਤ ਬੁਰਾ ਹਾਲ ਹੁੰਦਾ, ਜਿੱਦਾਂ ਸਵੇਰ ਉਲਟੀਆਂ ਲੱਗ ਗਈਆਂ, ਸਿਰ ਦਰਦ, ਤੇਜ਼ਾਬ ਬਣ ਗਿਆ, ਤੇ ਉਸ ਤੋਂ ਬਾਅਦ ਨਾ ਇੱਕਦਮ ਜਿੱਦਾਂ ਲੈਟਰ ਨਾਲ ਆਉਂਦੀ ਆ, ਲੈਟਰ ਦੇ ਨਾਲ ਹੀ ਉਲਟੀ ਆਉਂਦੀ ਲਗਾਤਾਰ, ਬੀਪੀ ਬਹੁਤ ਲੋਅ ਹੋਇਆ ਹਾਈ ਆ। ਉਮਰ ਕਿੰਨੀ ਹੈ? ਹਾਂਜੀ ਉਮਰ ਮੇਰੀ 47 ਹੈ ਜੀ। ਜੋ ਤੁਸੀਂ ਬੀਪੀ ਲੋਅ ਹੈ, ਬੀਪੀ ਲੋਅ ਤਾਂ ਦੇਖੋ ਇਸ ਤਰ੍ਹਾਂ ਨਾ ਜੀ, ਜਿਹੜੇ ਬੋਡੀ ਦੀ ਮਤਲਬ ਆਪਣੀ ਫਲੂਇਡ ਹੈਗਾ, ਉਹ ਫਲੂਇਡ ਲੋਸ ਦੋਨਾਂ ਪਾਸੇ ਹੋ ਰਿਹਾ, ਤੁਹਾਡੇ ਉਲਟੀ ਵਾਲੇ ਪਾਸੇ ਵੀ ਹੋ ਰਿਹਾ, ਠੀਕ ਹੈ ਨਾ ਜੀ, ਔਰ ਜਦੋਂ ਲੂਜ਼ ਮੋਸ਼ਨ ਆ ਰਿਹਾ ਲੈਟਰ ਵਾਲੇ ਉਹਨਾਂ ਪਾਸੇ ਵੀ ਹੋ ਰਿਹਾ। ਜਦੋਂ
मतलब ਤੁਹਾਡਾ ਫਲੂਇਡ ਲਾਸ ਹੋ ਰਿਹਾ ਹੈ, ਫਲੂਇਡ ਲਾਸ ਦੇ ਕਾਰਨ ਤੁਹਾਡੇ ਬਾਡੀ ਦੇ ਵਿੱਚ ਪੋਟਾਸ਼ੀਅਮ, ਸੋਡੀਅਮ ਵਗੈਰਾ ਇਹ ਸਾਰੇ ਲਾਸ ਹੋ ਰਹੇ, ਜਦੋਂ ਇਹ ਲਾਸ ਹੋ ਰਿਹਾ ਤਾਂ ਉਹਨਾਂ ਦੇ ਨਾਲ ਬੀਪੀ ਦੋ ਹੋਣੇ ਆ। ਸੋ ਜਿਵੇਂ ਤੁਸੀਂ ਦੱਸਿਆ ਵੀ ਸ਼ਰਾਬ ਪੀਣ ਨਾਲ, ਸ਼ਰਾਬ ਸਰ ਇੱਕ ਵੀ ਸ਼ਰਾਬ ਤੁਸੀਂ ਥੋੜੀ ਬਹੁਤ ਪੀਨੇ ਹੋ ਜਾਂ ਜਿਆਦਾ ਪੀਨੇ ਹੋ? ਇਹ ਲਾਈਨ ਕੱਟ ਗਈ ਹੈ ਕਿਉਂਕਿ ਜੀ ਲੰਮਾ ਟਾਈਮ ਆਪਾਂ ਡਾਕਟਰ ਸਾਹਿਬ ਨਾਲ ਨਹੀਂ ਰੱਖ ਸਕਦੇ ਸੋਤੇ ਨੂੰ, ਕਿਉਂਕਿ ਫਿਰ ਕੰਟੀਨਿਊ ਹੈ। ਉਹਨਾਂ ਨੇ ਜਿੰਨੀ ਵੀ ਇਨਫੋਰਮੇਸ਼ਨ ਆਈ ਹੈ ਕਿ ਜੇ ਜਿਆਦਾ ਡਿਟੇਲ ਹੋਵੇ ਤਾਂ ਇਨਬਾਕਸ ਆਪਾਂ ਨੂੰ ਮੈਸੇਜ ਕਰ ਦਿੰਦੇ ਤੁਹਾਨੂੰ। ਜੀ ਜੀ ਜੀ, ਥੈਂਕ ਯੂ। ਸੋ ਮਤਲਬ ਜੋ ਮਾਈਗ੍ਰੇਨ ਦੀ ਮੇਨ ਵਜ੍ਹਾ ਇਹ ਮੈਂ ਦੱਸਤੀ ਆ ਜੀ। ਉਸ ਤੋਂ ਬਾਅਦ ਜਦੋਂ ਸਾਡੇ ਕੋਲ ਕੋਈ ਮਾਈਗ੍ਰੇਨ ਦਾ ਸਿਰ ਦਰਦ ਦਾ ਪੇਸ਼ੈਂਟ ਆਉਂਦਾ ਤਾਂ ਅਸੀਂ ਇਨਵੈਸਟੀਗੇਸ਼ਨ ਕਰਾਉਣੇ ਆ। ਇਨਵੈਸਟੀਗੇਸ਼ਨ ਦੇ ਵਿੱਚ ਮੋਸਟਲੀ ਐਮ ਆਰ ਆਈ ਹੁੰਦੀ ਹੈ, ਸੀ ਟੀ ਸਕੈਨ ਹੁੰਦਾ ਹੈ, ਔਰ ਈ ਜੀ ਹੁੰਦੀ ਹੈ ਜਿਸ ਨੂੰ ਜੀ ਜੀ ਮਤਲਬ ਬ੍ਰੇਨ ਦੀ ਜੀ ਹੁੰਦੀ ਹੈ, ਈ ਸੀ ਜੀ ਮਤਲਬ ਹੁੰਦੀ ਹੈ ਦਿਲ ਦੀ, ਬਟ ਈ ਜੀ ਬ੍ਰੇਨ ਦੀ ਹੁੰਦੀ ਹੈ। ਤਾਂ ਬ੍ਰੇਨ ਦੀ ਈ ਜੀ ਕਰਾਉਣ ਦੇ ਨਾਲ ਇਹ ਸਾਨੂੰ ਮੋਸਟਲੀ ਪਤਾ ਲੱਗ ਜਾਂਦਾ ਵੀ ਇਸ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ। ਦਿੱਕਤ ਆਉਣ ਤੋਂ ਬਾਅਦ ਫਿਰ ਉਸ ਤਰ੍ਹਾਂ ਦਾ ਇਲਾਜ ਜਿਹੜਾ ਹੈਗਾ ਉਹ ਕੀਤਾ ਜਾਂਦਾ ਜੀ। ਸੋ ਇਲਾਜ ਦੀ ਗੱਲ ਹੈ ਜੀ, ਤਾਂ ਇਹ ਵੀ ਨਾਲ ਜਦੋਂ ਕੇਸ ਕਲੀਅਰ ਹੁੰਦਾ, ਕਹਾਣੀ ਕਲੀਅਰ ਹੁੰਦੀ ਹੈ, ਉਦੋਂ ਸਾਰੀ ਡਿਟੇਲ ਆ ਜਾਂਦੀ। ਜਿਵੇਂ ਕੱਲ ਸੱਜਣ ਆਇਆ ਸੀ, ਮੇਰੇ ਖਿਆਲ ਚ ਉਹ ਜ਼ਿਆਦਾ ਡਿਟੇਲ ਵਾਲੀ ਗੱਲ ਹੋਈ, ਡਾਕਟਰ ਸਾਹਿਬ ਨੂੰ ਪਰਸਨਲੀ ਫੋਨ ਕਰਕੇ ਤੁਸੀਂ ਸਮਝਾ ਦਿਓ, ਉਦੋਂ ਬਾਅਦ ਉਹਦਾ ਹੱਲ ਉੱਥੇ ਸੌਖਾ ਹੋਜੂਗਾ ਜੀ। ਸਿੱਧੂ ਸਾਹਿਬ, ਡਾਕਟਰ ਸਾਹਿਬ ਇੱਕ ਇਧਰੋਂ ਹੋਰ ਸੱਜਣ ਵੀ ਆ, ਇਹਨਾਂ ਨੇ ਵੀ ਪੁੱਛਿਆ, ਕਹਿੰਦੇ ਜੀ ਐ ਦੱਸਿਓ ਆਥਣੇ ਦਾਰੂ ਪੀਣ ਨੂੰ ਜੀ ਕਾਹਤੋਂ ਕਰਦਾ? ਮੈਂ ਕਿਹਾ ਅਮਰਤ ਵੇਲੇ ਤਾਂ ਦਿਲ ਕਰਦਾ ਨੀ ਹੁੰਦਾ ਜੀ, ਫਿਰ ਵੀ ਦੱਸ ਮੁੰਡੇ ਦੇ ਢੁੱਡੀ ਕੇ ਸਹੁਰੇ ਆ। ਢੁੱਡੀ ਕੇ ਦਾ ਬੜਾ ਇਤਿਹਾਸਿਕ ਪਿੰਡ ਹੈ ਜੀ, ਤਾਹੀ ਤਾਂ ਫਿਰ ਇਹਦੇ ਨਾਲ ਵੀ ਇਤਿਹਾਸ ਬਣੂਗਾ ਨਾ ਜੀ, ਜਿਹੜਾ ਮੈਂ ਸਵਾਲ ਪੁੱਛਦਾ। ਉਹਦਾ ਇੱਕ ਭਗਵੰਤ ਮਾਨ ਦੇ ਕਹਿਣਗੇ ਜਿੰਦਾਬਾਦ ਮੁਰਦਾਬਾਦ ਸ਼ੁਰੂ ਹੋ ਜਾਂਦਾ ਜੀ, ਸ਼ਾਮ ਸਾਰੇ ਕੀੜੇ ਇਕੱਠੇ ਐ ਲੱਗ ਜਾਂਦੇ ਆ, ਝੰਡਾ ਚੱਕ ਲੈਂਦੇ ਆ। ਸੋ ਜੋ ਕੌਜ਼ ਹੈ ਮਤਲਬ ਸ਼ਾਮ ਨੂੰ ਦਿਲ ਕਰਨ ਦਾ ਤਾਂ ਕੋਈ, ਕਿਉਂਕਿ ਸ਼ਾਮ ਨੂੰ ਆਪਾਂ ਆਏ ਹੁੰਦੇ ਵੀ ਸਾਰੇ ਦਿਨ ਦੇ ਥੱਕੇ ਟੁੱਟੇ ਹੁੰਦੇ, ਪੰਜਾਬੀਆਂ ਕੋਲ ਤਾਂ ਇੱਕ ਸਿੱਧਾ ਜਾਂ ਦੇਸੀ ਬਹਾਨਾ ਹੁੰਦਾ ਹੈ, ਥਕਾਵਟ ਲਾਉਣੀ ਹੈ। ਥਕਾਵਟ ਲਾਉਣ ਦੇ ਨਾਲ ਪੈਗ ਤੋਂ ਬਿਨਾਂ ਹੋਰ ਕਿਸੇ ਤਰ੍ਹਾਂ ਥਕਾਵਟ ਲੈਂਦੀ ਨੀ। ਸੋ ਜ਼ਿਆਦਾ ਜੇ ਮੈਂ ਇਹੀ ਐਡਵਾਈਸ ਕਰੂੰਗਾ ਰੇਡੀਓ ਤੋਂ ਵੀ ਇਹਨਾਂ ਚੀਜ਼ਾਂ ਦਾ, ਹਰ ਇੱਕ ਚੀਜ਼ ਜੇ ਹਿਸਾਬ ਸਿਰ ਚੱਲਦੀ ਰਹੇ ਤਾਂ ਠੀਕ ਹੈ, ਇੰਜੋਏ ਲੌਂਗ ਟਾਈਮ ਰਹਿੰਦਾ। ਜੇ ਆਪਾਂ ਬੇਹਿਸਾਬਾ ਕਰਾਂਗੇ ਤਾਂ ਉਹ ਆਪਾਂ ਨੂੰ ਖਰਾਬ ਕਰਨਗੇ, ਤੇ ਥੋੜੇ ਟਾਈਮ ਲਈ ਆਪਾਂ ਉਹਨਾਂ ਚੀਜ਼ਾਂ ਚ ਐਂਟਰਟੇਨ ਕਰ ਸਕਦੇ ਹਾਂ, ਉਹਨਾਂ ਚੀਜ਼ਾਂ ਨੂੰ ਇੰਜੋਏ ਕਰ ਸਕਦੇ ਹਾਂ। ਜੇ ਬੇਹਿਸਾਬਾ ਚੱਲਾਂਗੇ ਤਾਂ ਐਂ ਹੋਊਗਾ, ਜੇ ਹਿਸਾਬ ਸਿਰ ਚੱਲਾਂਗੇ ਤਾਂ ਠੀਕ ਹੈ। ਠੀਕ ਹੈ ਨਾ ਜੀ, ਜਿਵੇਂ ਅੰਗਰੇਜ਼ ਤਾਂ ਇਹ ਮੋਸਟਲੀ ਡਾਇਜੈਸ਼ਨ ਦੇ ਤੌਰ ਤੇ ਮਤਲਬ ਆਪਦੀ ਸ਼ਰਾਬ ਪੀਂਦੇ ਨੇ, ਉਹਨਾਂ ਨੂੰ ਆ ਜਾਂਦਾ ਵੀ ਹਜ਼ਮ ਹੋ ਜਾਂਦਾ, ਬਟ ਆਪਣਾ ਕੁਛ ਹੋਰ ਸ਼ਰਾਬੀ ਹਜ਼ਮ ਨੀ ਹੁੰਦੀ, ਬੰਦਾ ਪੀ ਲੈਂਦਾ ਉਦੋਂ ਬਾਅਦ ਥੋੜੀ ਜਿਹੀ ਐਂ ਵੀ ਭਾਲਦਾ ਕਿ ਮਾੜਾ ਜਾਈਏ ਜਨਤਕ ਰੂਪ ਚ ਜਾਈਏ। ਕੁਛ ਪੰਜਾਬੀਆਂ ਦੀ ਸਿੱਧੂ ਸਾਹਿਬ ਹੁੰਦੀ ਹੈ ਵੀ ਇਦੋਂ ਬਾਅਦ ਫਿਰ ਹੁਣ ਖਰੀ ਵੀ ਕਰਨੀ ਹੈ ਜਾਂ ਕੁਛ ਕਰਨੀ ਹੈ, ਜੇ ਸ਼ਰਾਬ ਪੀਤੀ ਦਾ ਕੀ ਫਾਇਦਾ ਇੰਨੇ ਪੈਸੇ ਲਾਉਣ ਦਾ। ਸੋ ਸੱਜਣੋ ਇਹ ਚੀਜ਼ਾਂ ਦਾ ਤੁਸੀਂ ਆਪਣਾ ਧਿਆਨ ਰੱਖੋ। ਮੈਂ ਕੁਛ ਇੱਕ ਮਤਲਬ ਤੁਹਾਨੂੰ ਦੇਖੋ, ਮਾਈਗ੍ਰੇਨ ਦੇ ਵਿੱਚ ਇਹ ਦਵਾਈਆਂ ਤਾਂ ਜਿਹੜੀਆਂ ਹੈਗੀਆਂ ਉਹ ਤੁਸੀਂ ਜਦੋਂ ਡਾਕਟਰ ਨੂੰ ਕੰਸਲਟ ਕਰਦੇ ਹੋ, ਜਿਵੇਂ ਸਿੱਧੂ ਸਾਹਿਬ ਨੇ ਦੱਸਿਆ ਪਹਿਲਾਂ ਹਰ ਇੱਕ ਚੀਜ਼ ਦੀ ਵਜ੍ਹਾ ਸਾਨੂੰ ਡੀਪ ਦੇ ਵਿੱਚ ਜਾਣਾ ਪੈਂਦਾ। ਜਦੋਂ ਡੀਪ ਦੇ ਵਿੱਚ ਜਾ ਕੇ ਉਹਦਾ ਇਲਾਜ ਹੁੰਦਾ, ਫਿਰ ਹੀ ਉਹ ਪੱਕੇ ਤੌਰ ਤੇ, ਜਿਵੇਂ ਮੈਂ ਪਹਿਲਾਂ ਕਿਹਾ ਵੀ ਹੋਮਿਓਪੈਥੀ ਚ ਰਿਲੀਫ ਨਹੀਂ ਆਉਂਦਾ, ਕਿਉਰ ਹੁੰਦਾ, ਕਿਉਰ ਦੈਟ ਮੀਨਸ ਵੀ ਸਾਰੀ ਉਮਰ ਲਈ ਉਹ ਚੀਜ਼ ਤੋਂ ਨਿਜਾਤ। ਇੱਕ ਹੋਰ ਸਰੋਤੇ ਸਾਡੇ ਨਾਲ ਨੇ ਜੀ, ਅਸੀਂ ਇਹ ਵੀ ਸਵਾਲ ਲੈ ਲਈਏ, ਤੇ ਸਵਾਲ ਮੇਰੇ ਕੋਲ ਇੱਕ ਹੋਰ ਵੀ ਹੈ, ਉਹ ਵੀ ਆਪਾਂ ਲਾਉਣੇ ਆ। ਹਾਂਜੀ, ਸਵਾਗਤ ਜੀ, ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਿੱਧੂ ਸਾਹਿਬ ਜੀ, ਡਾਕਟਰ ਸਾਹਿਬ ਜੀ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਰ। ਹਾਂਜੀ, ਆਪਣੇ ਸਿੱਧੂ ਸਾਹਿਬ ਜੀ ਗੈਸ ਸਿੰਘ ਸਰਾਏ ਤੋਂ ਬੋਲਦਾ ਜੀ। ਜੀ ਜੀ ਸਰਾਏ ਸਾਹਿਬ, ਤੁਹਾਡੀ ਤਾਂ ਘੰਟੀ ਤੋਂ ਪਤਾ ਲੱਗ ਜਾਂਦਾ। ਬੇਨਤੀ ਆ ਸਿੱਧੂ ਸਾਹਿਬ ਜੀ, ਫਿਰ ਰਾਤ ਨੂੰ ਪਿਸ਼ਾਬ ਜਿੱਦਾਂ ਬਹੁਤ ਆਉਂਦਾ, ਪੰਜ ਛੇ ਛੇ ਵਾਰ ਵੀ ਜਾਣਾ ਪਤਾ ਆਉਂਦਾ ਵੀ ਇਹਨੂੰ ਜਿੱਦਾਂ ਪੂਰਾ ਹੈ, ਇਹ ਨੀ ਵੀ ਮਾੜਾ ਮੋਟਾ ਪੂਰਾ ਜਿਹਨੇ ਕੋਈ ਪ੍ਰੋਬਲਮ ਨੀ, ਬਹੁਤ ਜਿਆਦਾ ਪਿਸ਼ਾਬ ਆਉਂਦਾ ਜੀ ਸਾਰੀ ਰਾਤ, ਮੁੜ ਕੇ ਟਰੱਕ ਦਾ ਕੰਮ ਆ, ਬਾਰ ਬਾਰ ਰੱਖਣਾ ਪੈਂਦਾ। ਸਹੀ, ਤੇ ਸੁਣੋ ਜੀ ਆਫ ਏਅਰ ਡਾਕਟਰ ਸਾਹਿਬ ਕੀ ਸਰ ਇਹਨਾਂ ਦੀ ਉਮਰ ਕਿੰਨੀ ਕੁ ਹੈ? ਜੀ ਸਾਹਿਬ 52 ਸਾਲ ਉਮਰ ਹੈ ਜੀ। 52 ਸਾਲ ਉਮਰ ਹੈ ਜੀ। ਕੋਈ ਸ਼ੂਗਰ ਦੀ ਸ਼ਿਕਾਇਤ ਜੀ, ਕੋਈ ਤੁਹਾਨੂੰ ਬਲੱਡ ਸ਼ੂਗਰ? ਨਹੀਂ, ਸ਼ੂਗਰ ਅੰਡਰ ਕੰਟਰੋਲ ਆ ਜੀ, ਜਿੱਦਾਂ ਕੋਈ ਏਦਾਂ ਦੀ ਨਹੀਂ ਪ੍ਰੋਬਲਮ, ਕੰਟਰੋਲ ਚ ਆ। ਫੈਮਿਲੀ ਹਿਸਟਰੀ ਹੈਗੀ ਆ ਪਰ ਮੇਰੀ ਸ਼ੂਗਰ ਕੰਟਰੋਲ ਚ ਆ ਜੀ। ਨਹੀਂ, ਤੁਸੀਂ ਮਤਲਬ ਦਵਾਈ ਲੈਂਦੇ ਹੋ ਜਾਂ ਵੈਸੇ ਹੀ ਸ਼ੂਗਰ ਕੰਟਰੋਲ ਚ ਸਰ?
ਮੈਂ ਬਹੁਤ ਬਹੁਤ ਘੱਟ ਜੀ ਕਦੇ ਕਦੇ ਜੀ ਜੇ ਆਪਣੇ ਘਰ ਦੀ ਇੱਕ ਦੇਸੀ ਜੀ ਦਵਾਈ ਬਣਾਈ ਹੈ ਕਿਤੇ ਕਿਤੇ ਜਦੋਂ ਕਦੇ ਕਦੇ ਹਾਲੀ ਮਿੱਟੀ ਨਾਲ ਸ਼ੁਕਰ ਕਿਆ ਕਰਦਾ ਹਾਂ ਬੈਠ ਕੇ ਲਾਗੇ ਜਾਗੇ ਰਹਿੰਦੀ ਹੈ। ਚਲੋ ਸਰ ਮੈਂ ਤੁਹਾਨੂੰ ਮਤਲਬ ਤੁਹਾਡੀ ਸੰਖੇਪ ਹੀ ਦੱਸਦਾ ਮਤਲਬ ਵੀ ਤੁਹਾਡੀ ਫੈਮਿਲੀ ਹਿਸਟਰੀ ਸ਼ੂਗਰ ਦੀ ਹੈਗੀ ਬਟ ਤੁਹਾਨੂੰ ਸ਼ੂਗਰ ਹੈ ਨੀ 52 ਸਾਲ ਹੈ ਤੁਹਾਨੂੰ ਹਜੇ ਤਾਈ ਜੋ ਗਦੂਦ ਵਧਣ ਵਾਲੀ ਇਹ ਵੀ ਨੀ ਆਪਾਂ ਉਮਰ ਕਹਿ ਸਕਦੇ ਸੋ ਮੇਨ ਤੁਹਾਨੂੰ ਸਟ੍ਰੈਸ ਦੇ ਨਾਲ ਹੋ ਸਕਦਾ ਜਾਂ ਤੁਸੀਂ ਲਿਕੁਡ ਇਨਟੇਕ ਜਿਹੜੀ ਹੈਗੀ ਹੈ ਮੈਂ ਤੁਹਾਨੂੰ ਇਹੀ ਐਡਵਾਈਸ ਕਰੂੰਗਾ ਵੀ ਤੁਸੀਂ ਸ਼ਾਮ ਤੋਂ ਬਾਅਦ ਲਿਕੁਡ ਇਨਟੇਕ ਘੱਟ ਕਰ ਦੋ ਜਿਵੇਂ ਮੰਨ ਲਓ ਕੋਈ ਲਾ ਲਓ 5-6 ਤੋਂ ਬਾਅਦ ਤੁਸੀਂ ਪਾਣੀ ਪੁਣੀ ਵੀ ਕੋਸ਼ਿਸ਼ ਕਰਿਆ ਕਰੋ ਘੱਟ ਪੀਓ ਠੀਕ ਹੈ ਨਾ ਜੀ ਇਹਨਾਂ ਚੀਜ਼ਾਂ ਦਾ ਪਰਹੇਜ਼ ਕਰਕੇ ਜੇ ਤੁਹਾਨੂੰ ਸਟ੍ਰੈਸ ਹੈਗਾ ਤਾਂ ਸਟ੍ਰੈਸ ਦੇ ਕਾਰਨ ਵੀ ਕਈ ਵਾਰ ਕੀ ਹੁੰਦਾ ਵੀ ਨੀਂਦ ਦੇ ਵਿੱਚ ਵਾਰ ਵਾਰ ਸੁੱਤੇ ਪਿਆਂ ਨੂੰ ਪਿਸ਼ਾਬ ਆਉਂਦਾ ਸੋ ਸਟ੍ਰੈਸ ਨੂੰ ਆਪਦਾ ਕੰਟਰੋਲ ਕਰਨ ਲਈ ਕੋਈ ਨਾ ਕੋਈ ਦਵਾਈ ਲਓ ਤੇ ਕੋਈ ਨਾ ਕੋਈ ਦਵਾਈ ਖਾ ਕੇ ਠੀਕ ਹੋਊਗਾ ਜੀ ਇਹ ਵੈਸੇ ਪੋਲੀ ਯੂਰੀਆ ਹੈਗਾ ਇਹਦੇ ਕੋਜ਼ ਸਾਰੇ ਕੰਸਿਡਰ ਕਰਕੇ ਜਦੋਂ ਵੀ ਤੁਸੀਂ ਕਿਸੇ ਵੀ ਡਾਕਟਰ ਸਾਹਿਬ ਨੂੰ ਕੰਸਲਟ ਕਰੋਗੇ ਉਹਨਾਂ ਨੇ ਸਾਰੀਆਂ ਚੀਜ਼ਾਂ ਤੁਹਾਨੂੰ ਪੁੱਛ ਕੇ ਦਵਾਈ ਦੇਣੀ ਹੈ ਤੇ ਉਹ ਤੁਹਾਨੂੰ ਬਹੁਤ ਠੀਕ ਰਹੂਗੀ ਬਾਕੀ ਮੇਰੇ ਵੱਲੋਂ ਤੁਹਾਨੂੰ ਤੁਹਾਡੀ ਹਿਸਟਰੀ ਪੁੱਛ ਕੇ ਇਹੀ ਹੈ ਵੀ ਤੁਹਾਨੂੰ ਲਿਕੁਡ ਜਿਹੜੇ ਹੈਗੇ ਹੈ ਪਾਣੀ ਜਾਂ ਕੋਈ ਲੱਸੀ ਜਾਂ ਕੁਛ ਵੀ ਹੈ ਉਹ ਡਰਿੰਕਸ ਵਗੈਰਾ ਵੀ ਸ਼ਾਮ ਨੂੰ ਘੱਟ ਲੈਣੇ ਚਾਹੀਦੇ ਆ ਇਹਨਾਂ ਚੀਜ਼ਾਂ ਨਾਲ ਤੁਹਾਡਾ ਪਿਸ਼ਾਬ ਤੋਂ ਕੰਟਰੋਲ ਰਹਿ ਸਕਦਾ ਜੀ ਇੱਕ ਹੋਰ ਅਡਵਾਈਸ ਹੈ ਵੀ ਮਿੱਠਾ ਘੱਟ ਖਾਓ ਕਿਉਂਕਿ ਮਿੱਠੇ ਦੇ ਨਾਲ ਵੀ ਬਾਥਰੂਮ ਦੀ ਪ੍ਰੋਬਲਮ ਰਾਤ ਨੂੰ ਜ਼ਿਆਦਾ ਹੁੰਦੀ ਹੈ ਸੋ ਇਹ ਦੋ ਚੀਜ਼ਾਂ ਦਾ ਸੱਜਣੋ ਤੁਸੀਂ ਪਰਹੇਜ਼ ਕਰੋ ਤੇ ਤੁਸੀਂ ਮੈਨੂੰ ਲੱਗਦਾ ਵੀ ਬਿਨਾਂ ਦਵਾਈ ਤੋਂ ਵੀ ਹੋ ਸਕਦਾ ਠੀਕ ਰਹੋਗੇ ਜੀ ਤੇ ਡਾਕਟਰ ਸਾਹਿਬ ਇੱਕ ਹੋਰ ਸਵਾਲ ਹੈ ਕਹਿੰਦੇ ਇੱਕ ਸਾਈਡ ਤੇ ਪੇਨ ਹੁੰਦਾ ਇਹ ਵੀ ਮੈਡੀਸਨ ਮੰਗੀ ਹੈ ਜੀ ਗੰਗਾ ਨਾਲ ਇੱਕ ਸਾਈਡ ਚ ਹੈਡ ਚ ਪੇਨ ਹੁੰਦਾ ਜਾਂ ਕਿੱਥੇ ਹੁੰਦਾ ਜੀ ਇਹਨਾਂ ਨੇ ਇੱਕ ਸਾਈਡ ਹੀ ਲਿਖਿਆ ਹਾਂ ਇੱਕ ਸਾਈਡ ਦਾ ਸਰ ਦੇਖੋ ਆਪਣੇ ਸਾਰੇ ਲੱਤਾਂ ਬਾਹਾਂ ਦੇ ਵੀ ਖੱਬੀ ਲੱਤ ਹੋ ਸਕਦੀ ਹੈ ਖੱਬੀ ਮੈਨੂੰ ਲੱਗਦਾ ਸਿਰ ਦਾ ਹੀ ਹੋਊਗਾ ਜੀ ਦੁਆਰਾ ਜਸਪਾਲ ਸਿੰਘ ਸੁਣਦੇ ਆ ਮਾਈਗ੍ਰੇਨ ਦਾ ਹੀ ਹੈ ਜੀ ਮਾਈਗ੍ਰੇਨ ਦਾ ਹੀ ਹੈ ਮਾਈਗ੍ਰੇਨ ਦਾ ਇਹੀ ਮੈਂ ਇਹਨਾਂ ਨੂੰ ਕਹਿਣਾ ਚਾਹਾਂਗਾ ਜੇ ਕੁਛ ਦਵਾਈਆਂ ਕੁਛ ਸਪੈਸਿਫਿਕ ਥੋੜੀ ਬਹੁਤ ਹੁੰਦੀਆਂ ਜੇ ਤੁਸੀਂ ਉਹਨੂੰ ਟਰਾਈ ਕਰ ਲਓ ਬਸ ਬੇਸਿਕਲੀ ਤਾਂ ਬਿਨਾਂ ਡਾਕਟਰ ਤੋਂ ਉਹਦੇ ਨਾਲ ਤੁਹਾਨੂੰ ਆਰਾਮ ਆ ਸਕਦਾ ਬਟ ਟ੍ਰੀਟਮੈਂਟ ਤਾਂ ਜਦੋਂ ਪ੍ਰੋਪਰ ਡਾਕਟਰ ਦੀ ਹਿਸਟਰੀ ਤੋਂ ਬਾਅਦ ਹੀ ਤੁਹਾਨੂੰ ਪਤਾ ਲੱਗੂਗਾ ਜਾਂ ਕੁਛ ਇੱਕ ਦਵਾਈਆਂ ਹੈਗੀਆਂ ਜੀ ਮੈਂ ਹੋਮਿਓਪੈਥਿਕ ਦਵਾਈਆਂ ਦੇ ਨਾਂ ਦੱਸ ਦਿੰਦਾ ਸਿੱਧੂ ਸਾਹਿਬ ਇਹਨਾਂ ਨੂੰ ਸਾਰੇ ਸਰੋਤਿਆਂ ਨੂੰ ਤਾਂ ਤੁਸੀਂ ਜ਼ਰੂਰ ਟਰਾਈ ਕਰੋ ਇੱਕ ਮਤਲਬ ਕੰਪਲੈਕਸ ਮੈਡੀਸਨ ਆਉਂਦੀ ਹੈ ਕੰਬੀਨੇਸ਼ਨ ਹੁੰਦਾ ਰੈਕਵੈਕ ਕੰਪਨੀ ਦਾ ਹੁੰਦਾ ਜੀ R16 ਇਹ ਡ੍ਰੌਪਸ ਬਹੁਤ ਵਧੀਆ ਓਵਰਆਲ ਸਾਰੇ ਮਤਲਬ ਸਰੋਤਿਆਂ ਲਈ ਮੈਂ ਜਾਣਕਾਰੀ ਵੀ ਦੱਸਦਾ ਇਹਦੇ ਤੁਸੀਂ 10-10 ਡ੍ਰੌਪਸ ਦਿਨ ਚ 3 ਵਾਰੀ ਅੱਧੇ ਗਲਾਸ ਪਾਣੀ ਚ ਪਾ ਕੇ ਘੁੱਟ ਘੁੱਟ ਕਰਕੇ ਔਰ ਘੁੱਟ ਨੂੰ 2-4 ਮਿੰਟ ਮੂੰਹ ਚ ਰੱਖ ਕੇ ਫਿਰ ਲੰਘਾਉਣਾ ਇਕਦਮ ਨਹੀਂ ਲੰਘਾਉਣਾ ਕਿਉਂਕਿ ਹੋਮਿਓਪੈਥਿਕ ਦਵਾਈ ਜੀਭ ਤੇ ਅਸਰ ਕਰਦੀ ਹੈ ਇਸ ਲਈ ਕੁਛ ਇੱਕ ਦੇਰ ਦਵਾਈ ਦਾ ਮੂੰਹ ਦੇ ਵਿੱਚ ਜੀਭ ਤੇ ਰੁਕਣਾ ਬਹੁਤ ਜ਼ਰੂਰੀ ਹੁੰਦਾ ਚਾਹੇ ਆਪਾਂ ਨੂੰ ਚੂਸ ਕੇ ਦਵਾਈ ਲੈਣੇ ਸਿੱਧੂ ਸਾਹਿਬ ਚਾਹੇ ਆਪਾਂ ਡ੍ਰੌਪਸ ਚ ਲੈਣੇ ਆ ਸੋ 10-10 ਡ੍ਰੌਪਸ 3 ਵਾਰੀ ਸਾਡੇ ਨਾਲ ਹੋਰ ਨੇ ਜੀ ਇਹਨਾਂ ਦਾ ਸਵਾਲ ਵੀ ਅਸੀਂ ਲੈ ਲਈਏ ਤੇ ਨਾਲ ਹੀ ਸਤਿ ਸ੍ਰੀ ਅਕਾਲ ਸਿੱਧੂ ਜੀ ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ ਦੀ ਲਾਈਨ ਡ੍ਰੌਪ ਹੋ ਗਈ ਤੁਸੀਂ ਮੈਨੂੰ ਸਵਾਲ ਦੱਸ ਦਿਓ ਮੈਂ ਉਹਨਾਂ ਨੂੰ ਜੋੜ ਡਾਕਟਰ ਸਾਹਿਬ ਨੂੰ ਸਤਿ ਸ੍ਰੀ ਅਕਾਲ ਬੋਲ ਰਹੇ ਸਰ ਹੈਡ ਚ ਹੁੰਦਾ ਜੀ ਤੇ ਕਈ ਵਾਰ ਤਾਂ ਹੁੰਦਾ ਵੀ ਜਿਵੇਂ ਤੜਕੇ ਮਤਲਬ ਅਗਰ ਸ਼ਾਮ ਨੂੰ ਸੌਂਏ ਆ ਲੈਫਟ ਸਾਈਡ ਤਾਂ ਸੁਬਹਾ ਰਾਈਟ ਸਾਈਡ ਹੁੰਦਾ ਹੈ ਪਰ ਨਾ ਹੋਵੇ ਤਾਂ 15-15 ਦਿਨ 20-20 ਦਿਨ ਹੁੰਦਾ ਹੀ ਨੀ ਪਰ ਕਈ ਵਾਰ ਜਿਵੇਂ ਵਾਹਵਾ ਮਤਲਬ ਦੁਪਹਿਰੇ ਵੀ ਹੋਣ ਲੱਗ ਜਾਂਦਾ ਔਰ ਕਈ ਵਾਰ ਤਾਂ ਬਹੁਤ ਜ਼ਿਆਦਾ ਐ ਹੁੰਦਾ ਵੀ ਜਿਵੇਂ ਇੱਕ ਸਾਈਡ ਨਾ ਫਟ ਜੂਗੀ ਹੈ ਨਾ ਮਤਲਬ ਉਹਨੂੰ ਨੱਪੀਏ ਜਾਂ ਕੁਤੇ ਵਿਕਸ ਲਾ ਲਈਏ ਕੁਛ ਵੀ ਕਰ ਲਈਏ ਲੇਕਿਨ ਰਿਲੀਫ ਨੀ ਮਿਲਦੀ ਜਿੰਨਾ ਚਿਰ ਸੌਂਦੀਆਂ ਨਾ ਉਨਾ ਚਿਰ ਰਿਲੀਫ ਨੀ ਮਿਲਦੀ ਤਾਂ ਕੋਈ ਨਾ ਡ੍ਰਿੰਕ ਵਗੈਰਾ ਨਹੀਂ ਕਰਦੇ ਕੋਈ ਉਹਨਾਂ ਨੂੰ ਦੱਸਦਾ ਪੁੱਛਣਗੇ ਤਾਂ ਔਰ ਇਹ ਪੁੱਛਣ ਤਾਂ ਉਹਨਾਂ ਨੂੰ ਦੱਸ ਦਿਓ ਵੀ 40-41 ਸਾਲ ਦੀ ਏਜ ਆ ਉਹ ਪੁੱਛਣ ਹਾਂਜੀ ਸੋ ਇਹ ਵੀ ਸੋਚਣਾ ਠੀਕ ਹੈ ਕਿ ਡ੍ਰਿੰਕ ਕਰਦੇ ਨੀ ਤੇ ਸਮੱਸਿਆਵਾਂ ਫੇਰ ਵੀ ਨੇ ਹਰ ਤਰ੍ਹਾਂ ਦੀ ਬੋਡੀ ਹੈ ਕਈਆਂ ਨੂੰ ਕਰਨ ਨਾਲ ਵੀ ਕੁਛ ਨੀ ਹੁੰਦਾ ਤੇ ਕਈਆਂ ਨੂੰ ਨਾ ਕਰਕੇ ਵੀ ਬੜਾ ਕੁਛ ਘੇਰ ਲੈਂਦਾ ਬਾਕੀ ਨੁਸਖੇ ਨੇ ਤੇ ਇੱਕ ਵਾਰ ਫੇਰ ਆਪਾਂ ਚੱਲਦੇ ਹਾਂ ਜੀ ਰਾਮਪੁਰੇ ਡਾਕਟਰ ਚੌੜਾ ਸਾਹਿਬ ਦੇ ਨਾਲ ਲਾਈਨ ਲੱਗੀ ਫੇਰ ਮਿਲੀ ਹੈ ਕਿਉਂਕਿ ਡ੍ਰੌਪ ਹੋ ਜਾਂਦੀਆਂ ਜੀ ਡਾਕਟਰ ਸਾਹਿਬ ਹਾਂਜੀ ਸਰ ਉਹ ਸੱਜਣ ਦਾ ਫੋਨ ਆਇਆ ਸੀਗਾ ਜੀ ਕਹਿੰਦੇ ਇੱਕ ਪਾਸੇ ਹੀ ਦਰਦ ਹੈ ਤੇ ਜਦੋਂ ਨੀਂਦ ਆਉਂਦੀ ਹੈ ਉਦੋਂ ਬਾਅਦ ਹੀ ਠੀਕ ਹੁੰਦਾ ਹਾਂਜੀ ਹਾਂ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਨੀਂਦ ਸਭ ਤੋਂ ਬੈਸਟ ਦਵਾਈ ਹੈ ਤਾਂ ਇਹ ਜਿਵੇਂ ਮੈਂ ਸਿੱਧੂ ਸਾਹਿਬ ਦੱਸਿਆ ਵੀ R16 ਹੈਗੀ R16 ਇਹ ਤਾਂ ਮਤਲਬ ਦਵਾਈ ਹੈਗੀ ਇਹ ਇਹਨਾਂ ਨੂੰ ਮਤਲਬ ਲੈਣੀ ਚਾਹੀਦੀ ਹੈ ਇੱਕ ਮੈਡੀਸਨ ਹੈ ਕੋਕੂਲਸ ਇੰਡੀਕਾ ਜੀ ਮੈਂ ਇੱਕ ਵਾਰੀ ਸਪੈਲਿੰਗ ਵੀ ਬੋਲ ਦਿੰਦਾ COCCULS ਕੋਕੂਲਸ ਇੰਡੀਕਾ INDICE ਇੰਡੀਕਾ 30 ਹੈਲੋ ਹੈਲੋ
ਡਾਕਟਰ ਸਾਹਿਬ ਤੁਹਾਡੀ ਲਾਈਨ ਦਾ ਪੰਗੋ। ਸੋ ਇੱਕ ਵਾਰ ਫਿਰ ਆਪਾਂ ਜੁੜਿਆ ਜੀ। ਜੀ ਡਾਕਟਰ ਸਾਹਿਬ, ਹੈਲੋ ਏਅਰਟੈਲ ਵਾਲੇ ਆਪਦੇ ਤਰੀਕੇ ਨਾਲ ਤੰਗ ਕਰਦੇ ਆ। ਖੈਰ ਤੰਗ ਹੀ ਕਰਨਾ ਹੁੰਦਾ ਕਿਸੇ ਵੀ ਤਰੀਕੇ ਨਾਲ ਕੋਈ ਕਰੇ। ਤੇ ਦੋਸਤੋ, ਤੁਸੀਂ ਸਿੱਧੂ ਲਾਈਵ ਸ਼ੋਅ ਨਾਲ ਜੁੜੇ ਹੋ, ਡਾਕਟਰ ਬਲਜਿੰਦਰ ਚੌੜਾ ਜੀ ਹੋਮਿਓਪੈਥੀ ਮਾਹਰ ਆਪਣੇ ਨਾਲ ਹਾਜ਼ਰ ਨੇ। ਜੀ ਡਾਕਟਰ ਸਾਹਿਬ, ਲਾਈਨ ਦੀ ਪ੍ਰੋਬਲਮ ਆ ਰਹੀ ਹੈ। ਹਾਂ, ਕੋਈ ਨੈਟਵਰਕ ਦੇ ਵਿੱਚ ਦਿੱਕਤ ਹੈ ਜੀ। ਜੀ ਸਰ, ਬਸ ਇਹ ਦਵਾਈ ਲੈਣ, ਇਹਦੇ ਨਾਲ ਠੀਕ ਹੋ ਜਾਣਗੇ ਸਰ, ਕੋਈ ਦਿੱਕਤ ਵਾਲੀ ਗੱਲ ਨਹੀਂ ਬਿਲਕੁਲ। ਅਗਲਾ ਇੱਕ ਸਵਾਲ ਹੈ ਜਿਹੜਾ ਮੇਰੇ ਕੋਲ, ਉਹ ਹੈ ਪੀਸੀਓਡੀ, ਇਹ ਕੀ ਹੈ? ਪੋਲੀਸੈਟਿਕ ਸਰ ਇਹ? ਹਾਂਜੀ ਹਾਂ ਹਾਂ ਬਿਲਕੁਲ, ਇਹ ਮੋਸਟਲੀ ਵੈਸੇ ਸਾਰੇ ਆਪਾਂ ਜੋ ਸਮਾਜਿਕ ਪ੍ਰਾਣੀ ਆ, ਸਾਰੇ ਸ਼ਰੋਤੇ ਸਮਾਜਿਕ ਨੇ, ਘਰਾਂ ਵਾਲੇ ਕਬੀਲਦਾਰ ਨੇ, ਮੇਰੀ ਇਹ ਜ਼ਰੂਰ ਇਹਨਾਂ ਨੂੰ ਹਰੇਕ ਨੂੰ ਬੇਨਤੀ ਹੈ ਵੀ ਇਹ ਇੱਕ ਬਹੁਤ ਵਧੀਆ, ਸਿੱਧੂ ਸਾਹਿਬ ਤੁਸੀਂ ਜਿਨ੍ਹਾਂ ਨੇ ਵੀ ਸੱਜਣਾ ਨੇ ਇਨਕੁਆਇਰੀ ਪਾਈ ਹੈ, ਬਹੁਤ ਵਧੀਆ। ਪੀਸੀਓਡੀ ਦੈਟ ਮੀਨਸ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼, ਮਤਲਬ ਹੈਲੋ ਲੋ ਜੀ, ਅੱਜ ਤਾਂ ਸੱਚਮੁੱਚ ਧੱਕਾ ਹੀ ਕਰੀ ਜਾਂਦੀ ਹੈ ਕੰਪਨੀ। ਤੇ ਆਪਾਂ ਜੁੜੇ ਹੋਏ ਹਾਂ ਸਾਰੀ ਰੇਡੀਓ ਚੰਨ ਪ੍ਰਦੇਸ਼ ਦੇ ਨਾਲ, ਔਰ ਇੱਕ ਵਾਰ ਫਿਰ ਯਤਨ ਕਰਦੇ ਹਾਂ ਡਾਕਟਰ ਸਾਹਿਬ ਦੇ ਨਾਲ ਤਾਲਮੇਲ ਬਣਾਉਣ ਦਾ, ਬਿਠਾਉਣ ਦਾ। ਕੀ ਪ੍ਰੋਬਲਮ ਹੈ, ਕਿੱਥੇ ਹੈ, ਇਹੀ ਸਮਝ ਨਹੀਂ ਆ ਰਹੀ। ਤੇ ਜੇ ਕੋਈ ਸਮੱਸਿਆ ਛੇਤੀ ਹੱਲ ਹੁੰਦੀ ਹੈ ਤਾਂ ਫਿਰ ਆਪਾਂ ਨਾਲ ਦੇ ਨਾਲ ਹੱਲ ਕਰਾਂਗੇ, ਨਹੀਂ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਜੁੜਾਂਗੇ ਡਾਕਟਰ ਜੌੜਾ ਸਾਹਿਬ ਦੇ ਨਾਲ, ਕਿਉਂਕਿ ਸਮੱਸਿਆਵਾਂ ਸਮੱਸਿਆਵਾਂ ਹੀ ਚੱਲਦੀ ਰਹੂਗੀ, ਔਰ ਛੇਤੀ ਆਪਾਂ ਫਿਰ ਇਸੇ ਤਾਲਮੇਲ ਨੂੰ ਅੱਗੇ ਤੋਰਦੇ ਹੋਏ ਗੱਲ ਦੇ ਨਾਲ ਗੱਲਾਂ ਵੀ ਕਰਾਂਗੇ, ਬਾਤਾਂ ਵੀ ਕਰਾਂਗੇ, ਔਰ ਸਾਰਾ ਕੁਛ ਅੱਜ ਦੇ ਸ਼ੋਅ ਦੇ ਵਿੱਚ ਸਾਂਝਾ ਕਰਦੇ ਹਾਂ ਇੱਕ ਬ੍ਰੇਕ ਤੋਂ ਬਾਅਦ ਡਾਕਟਰ ਜੌੜਾ ਸਾਹਿਬ ਦੇ ਨਾਲ। Jithe trailer repair, oil change, brake service, GPS clean, road service, APU service, AC work, electrician work, welding, DOT annual inspection, refer unit service, te nave purane tyre badalwa sakde ho. Gal ki, ethe truck trailer te tyre naal sambandhit har kisam da kam kita janda hai. Eh American de Chinese de major tyre brand de certified dealers ne. Inna kol India de JK Tyre, Chinese ate hor vak-vak distributor han. Hun inna da address badal ke 666 Inland Drive, Kansas City, Kansas ਹੋ ਗਿਆ। ਵਧੇਰੇ ਜਾਣਕਾਰੀ ਲਈ ਕਾਲ ਤੀਰਤ ਸਿੰਘ ਸਰਾਏ 913-850-2804 9158502804 ਸਿਟੀ ਟਰੱਕ ਐਂਡ ਟਾਇਰ ਰਿਪੇਅਰ ਕੈਂਸਰ ਸਿਟੀ ਕੈਂਸਰ ਬਾਈ ਬਹੁਤ ਭੁੱਖ ਲੱਗੀ ਆ। ਆਪਾਂ ਹਾਈਵੇ 70 ਤੇ ਜਾ ਰਹੇ ਹਾਂ ਤੇ ਉੱਥੋਂ 465 ਲੈ ਕੇ ਐਗਜ਼ਿਟ 4 ਤੇ ਰੁਕਾਂਗੇ। ਬਾਈ ਉੱਥੇ ਕੀ ਖਾਸ ਹੈ ਜਾ? ਉੱਥੇ ਮਿੱਤਰਾਂ ਦਾ ਢਾਬਾ, ਨਾ ਤੈਨੂੰ ਪੰਜਾਬ ਯਾਦ ਕਰਾਤਾ ਤਾਂ ਮੈਨੂੰ ਕਹਿ ਦੀ। ਬਾਈ ਪਹਿਲਾਂ ਵਾਲੀ ਨਾ ਕਰਿਓ, 2 ਦਿਨ ਬਹੁਤ ਪੇਟ ਖਰਾਬ ਰਿਹਾ ਮੇਰਾ। ਨਾ ਨਾ ਨਾ, ਉੱਥੇ ਪੂਰੀ ਹਾਈਜੀਨ ਦਾ ਧਿਆਨ ਰੱਖਿਆ ਜਾਂਦਾ ਹੈ, ਨਾਲੇ ਉੱਥੇ ਆਪਾਂ ਬਹਿ ਕੇ ਰੋਟੀ ਖਾਈਏ ਜਾਂ ਪੈਕ ਕਰਾ ਕੇ ਨਾਲ ਲੈ ਲਈਏ, ਮਰਜ਼ੀ ਆਪਣੀ ਹੈ। ਚਲੋ ਬਾਈ ਚੱਲੀਏ ਫਿਰ ਆਪਾਂ। ਮਿੱਤਰਾਂ ਦਾ ਢਾਬਾ, ਜਿੱਥੇ ਤੁਸੀਂ ਇੰਜੋਏ ਕਰ ਸਕਦੇ ਹੋ ਹਰ ਤਰ੍ਹਾਂ ਦਾ ਇੰਡੀਅਨ ਫੂਡ। ਟਰੱਕਾਂ ਵਾਲੇ ਵੀਰਾਂ ਲਈ ਇੱਥੇ ਰੁਕਣ ਦਾ ਵੀ ਪ੍ਰਬੰਧ ਹੈ, ਨਾਲ ਹੀ ਤੁਸੀਂ ਇੱਥੇ ਹਰ ਤਰ੍ਹਾਂ ਦਾ ਡਰਿੰਕ ਇੰਜੋਏ ਵੀ ਕਰ ਸਕਦੇ ਹੋ ਤੇ ਨਾਲ ਵੀ ਕੈਰੀ ਕਰ ਸਕਦੇ ਹੋ। 465 ਐਗਜ਼ਿਟ 4 ਪਾਇਲਟ ਟਰੱਕ ਸਟਾਪ ਦੇ ਨਾਲ ਮਿਸਟਰ ਫਿਊਲ ਦੇ ਸਾਹਮਣੇ, ਚਾਹੇ ਤੁਸੀਂ ਹਾਈਵੇ 70, 69, 62 ਜਾਂ 74 ਤੇ ਆ ਰਹੇ ਹੋ, ਤੁਸੀਂ ਆਣਾ ਹੈ 465 ਐਗਜ਼ਿਟ 4 ਮਿੱਤਰਾਂ ਦਾ ਢਾਬਾ, ਇੰਡੀਅਨ ਐਪਲਸ ਇੰਡੀਆਨਾ, ਹਾਈਵੇ 70। ਵਧੇਰੀ ਜਾਣਕਾਰੀ ਲਈ ਕਾਲ ਕਰੋ ਸਰਬ ਅਤੇ ਦੀਪ ਨੂੰ 317-786-1022 317-786-1022। ਲਓ ਜੀ ਇੱਕ ਵਾਰੀ ਫਿਰ ਯਤਨ ਕੀਤਾ ਲਾਈਨ ਤੇ ਅੱਗੇ ਤਾਂ ਫਿਰ ਆਪਾਂ ਗੱਲਬਾਤ ਕਰਦੇ ਰਵਾਂਗੇ। ਡਾਕਟਰ ਸਾਹਿਬ ਇੱਕ ਵਾਰ ਫਿਰ ਸਵਾਗਤ ਜੀ। ਜੀ ਡਾਕਟਰ ਸਾਹਿਬ, ਜੀ ਜੀ ਡਾਕਟਰ ਸਾਹਿਬ ਆਵਾਜ਼ ਪਹੁੰਚ ਰਹੀ? ਹਾਂਜੀ ਹੁਣ ਤਾਂ ਪਹੁੰਚ ਰਹੀ ਹੈ ਵਿੱਚ, ਬਸ ਗਾਂਹ ਪਹੁੰਚ ਰਹੀ ਰਵੇ, ਇੰਨਾ ਕੁ ਯਤਨ ਕਰਾਂਗੇ। ਤੇ ਪੀਸੀਓਡੀ ਦੀ ਆਪਾਂ ਗੱਲ ਕਰ ਰਹੇ ਸੀਗੇ ਜੀ। ਹਾਂਜੀ ਹਾਂ, ਪੀਸੀਓਡੀ ਮਤਲਬ ਇਹ ਇੱਕ ਲੇਡੀਜ਼ ਦੀ ਪ੍ਰੋਬਲਮ ਹੈ, ਸਿੱਧੂ ਸਾਹਿਬ ਸਾਰੇ ਸ਼ਰੋਤਿਆਂ ਨਾਲ ਮੈਂ ਸ਼ੇਅਰ ਕਰਨਾ ਚਾਹੁੰਦਾ।
ਜਿਵੇਂ ਪੀਸੀਓਡੀ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਜੀ, ਜਾਂ ਇਸ ਨੂੰ ਅਸੀਂ ਪੀਸੀਓਐਸ ਵੀ ਬੋਲ ਸਕਦੇ ਹਾਂ, ਦੈਟ ਮੀਨਸ ਪੋਲੀਸਿਸਟਿਕ ਓਵੇਰੀਅਨ ਸਿਸਟ ਜਿਸ ਨੂੰ ਬੋਲਦੇ ਆ ਜੀ, ਤੇ ਕਿਉਂਕਿ ਓਵਰੀਜ਼ ਹੈ, ਓਵਰੀਜ਼ ਇੱਕ ਲੇਡੀਜ਼ ਰੀਪ੍ਰੋਡਕਟਿਵ ਆਰਗਨ ਹੈਗਾ ਜੀ, ਜੀ ਬੱਚੇਦਾਨੀ ਦੀ ਸਾਈਡ ਤੇ ਦੋ ਛੋਟੇ ਛੋਟੇ ਇੱਕ ਆਰਗਨਸ ਹੁੰਦੀਆਂ ਜੀ, ਮਤਲਬ ਆਰਗਨਸ ਹੈਗੇ ਨੇ ਬਦਾਮ ਦੀ ਸਾਈਜ਼ ਦੇ ਹੁੰਦੇ ਆ, ਸਟਰਕਚਰ ਹੈਗੇ ਨੇ ਬਦਾਮ ਦੀ ਸਾਈਜ਼ ਦੇ ਹੁੰਦੇ, ਇਹ ਓਵਰੀਜ਼ ਇਸ ਨੂੰ ਅਸੀਂ ਬੋਲਦੇ ਆ ਜੀ ਮੈਡੀਕਲ ਲੈਂਗੁਏਜ, ਜਿਸ ਨੂੰ ਅਸੀਂ ਮਤਲਬ ਆਪਾਂ ਅੰਡੇਦਾਨੀ ਬੋਲ ਸਕਦੇ ਆ ਜੀ, ਫੋਨ ਦੂਸਰਾ ਭੇਜਣਾ ਜੀ, ਵਿੱਚ ਆਵਾਜ਼ ਕਰ ਜੀ, ਹਾਂਜੀ ਹਾਂ, ਮਤਲਬ ਉਹ ਅੰਡੇਦਾਨੀ ਅਸੀਂ ਬੋਲਦੇ ਆ, ਅੰਡੇਦਾਨੀ ਦਾ ਲੇਡੀਜ਼ ਦੇ ਮਤਲਬ ਜਿਹੜੀ ਬਾਡੀ ਦੇ ਵਿੱਚ ਹੁੰਦੇ ਆ ਦੋ ਕੰਮ ਹੁੰਦੇ ਆ ਸਿੱਧੂ ਸਾਹਿਬ ਜੀ, ਇੱਕ ਤਾਂ ਐਗ ਪ੍ਰੋਡਕਸ਼ਨ, ਸਹੀ ਐਗ ਪ੍ਰੋਡਕਸ਼ਨ ਜੋ ਮਤਲਬ ਲੇਡੀਜ਼ ਦੇ ਜੋ ਮੈਂਸਿਸ ਸਾਈਕਲ ਹੈਗਾ, ਮੰਥਲੀ ਸਾਈਕਲ ਹੈਗਾ, ਪੀਰੀਅਡ ਹੈ, ਮਹੀਨਾਵਾਰੀ ਹੈ, ਮਾਹਵਾਰੀ ਹੈ ਜਿਸ ਨੂੰ ਅਸੀਂ ਬੋਲਦੇ ਹਾਂ, ਉਸ ਨੂੰ ਰੈਗੂਲਰ ਜਿਹੜਾ ਕਰਦੇ ਆ ਉਹ ਐਗਸ ਦੀ ਮਤਲਬ ਉਹਦੇ ਵਿੱਚ ਕੀ ਹੁੰਦਾ ਵੀ ਐਗ ਆਪਣੇ ਅੰਡੇਦਾਨੀ ਦੇ ਵਿੱਚ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਐਗਸ ਪੈਦਾ ਹੁੰਦੇ ਆ ਜੀ, ਬਟ ਉਹਨਾਂ ਚੋਂ ਜਿਹੜਾ ਇੱਕ ਬੈਸਟ ਐਗ ਹੈਗਾ, ਜਿਹੜਾ ਸਭ ਤੋਂ ਹੈਲਦੀ ਐਗ ਹੈਗਾ, ਸਭ ਤੋਂ ਸਿਹਤਮੰਦ ਹੈ, ਬੈਸਟ ਐਗ ਹੈਗਾ, ਉਹ ਅੰਡੇਦਾਨੀ ਜਿਹੜੀ ਹੈਗੀ ਹੈ ਬੱਚੇਦਾਨੀ ਦੇ ਵਿੱਚ ਭੇਜਦੀ ਹੈ, ਤਾਂ ਕਿ ਉਹ ਜਿਹੜੇ ਆਪਣੇ ਹੈਗੇ ਆ ਸਪਰਮ ਉਹਨਾਂ ਦੇ ਨਾਲ ਫਰਟਾਈਲ, ਹਾਂ ਫਰਟਾਈਲ ਹੋਣ, ਤਾਂ ਕਿ ਉਹਨਾਂ ਦੇ ਨਾਲ ਮੇਲ ਕਰਕੇ ਜੋ ਰੀਪ੍ਰੋਡਕਸ਼ਨ ਹੈ, ਬੱਚਾ ਪੈਦਾ ਕਰਨ ਵਾਲਾ ਪ੍ਰੋਸੈਸ ਹੈ ਜਾਂ ਉਦੋਂ ਬਾਅਦ ਮਹੀਨੇ ਵਾਲਾ ਪ੍ਰੋਸੈਸ ਹੈ, ਉਹਨੂੰ ਨਾਰਮਲ ਕਰਦੇ ਜੀ, ਤੇ ਦੂਸਰਾ ਕੀ ਹੁੰਦਾ ਕਿ ਜਿਹੜੀ ਆਪਣੀ ਓਵਰੀਜ਼ ਹੈ ਉਹ ਜਿਹੜੀ ਫੀਮੇਲ ਦੇ ਵਿੱਚ ਹੁੰਦੀ ਹੈ, ਉਹਨਾਂ ਦੀ ਹਾਰਮੋਨਸ ਹੈਗੀ ਹੈ, ਫੀਮੇਲ ਹਾਰਮੋਨ ਹੈ, ਲੇਡੀਜ਼ ਦੇ ਦੋ ਹਾਰਮੋਨ ਹੁੰਦੇ ਆ ਜੀ, ਫੀਮੇਲ ਹਾਰਮੋਨ ਹੈਗੇ ਉਹਨਾਂ ਨੂੰ ਜਿਹੜੇ ਜਿਵੇਂ ਆਸਟ੍ਰੋਜਨ ਤੇ ਪ੍ਰੋਜੈਸਟਰੋਨ ਹੁੰਦੇ ਉਹਨਾਂ ਨੂੰ ਉਹਨਾਂ ਦੀ ਰੈਗੂਲਰਿਟੀ ਮਤਲਬ ਕਾਇਮ ਰੱਖਦੀ ਹੈ ਜੀ, ਉਹਨਾਂ ਦੇ ਵਿੱਚ ਉਹਨਾਂ ਨੂੰ ਜਿਹੜੀ ਹਾਰਮੋਨਸ ਹੈ, ਹਾਰਮੋਨਸ ਦੇ ਨਾਲ ਕੀ ਹੁੰਦਾ ਜਦੋਂ ਹਾਰਮੋਨਸ ਠੀਕ ਹੁੰਦੇ ਆ ਤਾਂ ਉਹਦੇ ਨਾਲ ਲੇਡੀਜ਼ ਦੇ ਜਿਹੜੇ ਸੈਕੰਡਰੀ ਆਰਗਨ ਹੈਗੇ ਨੇ, ਕੈਰੇਕਟਰ ਨੇ ਜੀ, ਉਹਨਾਂ ਨੂੰ ਮਤਲਬ ਉਹਨਾਂ ਦੇ ਵਿੱਚ ਪੀਰੀਅਡਸ ਆ ਜਾਂਦੀ ਹੈ, ਰੀਪ੍ਰੋਡਕਸ਼ਨ ਆ ਜਾਂਦੀ ਹੈ, ਇਹ ਚੀਜ਼ਾਂ ਠੀਕ ਰੱਖਦੀ ਹੈ ਜੀ, ਤੇ ਸੋ ਦੋ ਇਹ ਜਿਹੜੇ ਕੰਮ ਹੈਗੇ ਓਵਰੀਜ਼ ਕਰਦੀਆਂ, ਅੰਡੇਦਾਨੀ ਕਰਦੀਆਂ, ਜਦੋਂ ਇਹ ਦੋਨੋਂ ਕੰਮ ਮਤਲਬ ਪੀਸੀਓਡੀ ਡਿਜ਼ੀਜ਼ ਹੋ ਜਾਂਦਾ ਤਾਂ ਪੀਸੀਓਡੀ ਡਿਜ਼ੀਜ਼ ਦੇ ਵਿੱਚ ਕੀ ਹੁੰਦਾ ਜੀ, ਮਤਲਬ ਐਗ ਦੀ ਜਗ੍ਹਾ ਤੇ ਉਹ ਫਿਊਜ਼ ਹੋ ਕੇ ਉਹਨਾਂ ਵਿੱਚ ਸਿਸਟ ਬਣਨੀਆਂ ਸ਼ੁਰੂ ਹੋ ਜਾਂਦੀਆਂ, ਗੰਢਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ, ਰਸੌਲੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ, ਜਿਹਨੇ ਆਪਾਂ ਲੇਡੀਜ਼ ਦੇ ਵਿੱਚ ਕਹਿੰਦੇ ਵੀ ਰਸੌਲੀਆਂ ਬਣਨੀਆਂ ਸ਼ੁਰੂ ਹੋ ਗਈਆਂ, ਇਹ ਜਦੋਂ ਰਸੌਲੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਤਾਂ ਐਗ ਪ੍ਰੋਡਿਊਸ ਨਹੀਂ ਹੁੰਦੇ, ਜਦੋਂ ਐਗ ਪ੍ਰੋਡਿਊਸ ਨਹੀਂ ਹੁੰਦੇ ਤਾਂ ਉਹਦੇ ਨਾਲ ਕੀ ਹੁੰਦਾ ਜੀ, ਜਿਹੜੇ ਫੀਮੇਲ ਹਾਰਮੋਨ ਹੁੰਦੇ ਆ ਲੇਡੀਜ਼ ਦੇ ਉਹ ਘੱਟ ਜਾਂਦੇ ਆ, ਉਹਦੇ ਵਿੱਚ ਕੀ ਹੁੰਦਾ ਇਮਬੈਲੈਂਸ ਹੋਣ ਨਾਲ ਜਿਹੜੇ ਮੇਲ ਹਾਰਮੋਨ ਹੈ, ਮੇਲ ਹਾਰਮੋਨ ਜਿਵੇਂ ਆਸਟ੍ਰੋਜਨ ਹੈ, ਪ੍ਰੋਜੈਸਟਰੋਨ ਹੈ, ਮੈਡੀਕਲ ਲੈਂਗੁਏਜ ਮੈਂ ਤੁਹਾਨੂੰ ਥੋੜੀ ਥੋੜੀ ਦੱਸ ਰਿਹਾ, ਬਟ ਬੇਸਿਕਲੀ ਇਹ ਆਮ ਜਿਹੜੇ ਲਿਸਨਰ ਦਾ ਉਹਨਾਂ ਨੂੰ ਹੋ ਸਕਦਾ ਨਾ ਸਮਝ ਆਵੇ, ਬਟ ਇਹਦੇ ਪਿੱਛੇ ਜਿਹੜੀ ਇੱਕ ਵਜ੍ਹਾ ਬਣੂਗੀ ਉਹ ਬਹੁਤ ਹੀ ਵਧੀਆ ਤੇ ਬਹੁਤ ਹੀ ਮਤਲਬ ਆਏ ਲਾ ਲੋ ਆਮ ਸਮਾਜ ਦੇ ਵਿੱਚ ਬਹੁਤ ਦਿੱਕਤਾਂ ਇਹਦੀਆਂ ਆਉਂਦੀਆਂ, ਤੇ ਇਹਦੇ ਇਲਾਜ ਲਈ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਇਹ ਜਦੋਂ ਮੇਲ ਹਾਰਮੋਨ ਲੇਡੀਜ਼ ਦੇ ਸਰੀਰ ਚ ਵੱਧ ਜਾਂਦਾ ਤਾਂ ਆਪਾਂ ਕੀ ਦੇਖ ਰਹੇ ਹਾਂ ਸਿੱਧੂ ਸਾਹਿਬ, ਤੁਸੀਂ ਦੇਖਿਆ ਹੋਣਾ ਵੀ ਆਪਣੇ ਸਮਾਜ ਦੇ ਵਿੱਚ ਕਈ ਵਾਰ ਕਈ ਲੇਡੀਜ਼ ਦੇ ਵਿੱਚ ਵੱਡੀਆਂ ਵੀ ਲੇਡੀਜ਼ ਹੁੰਦੀਆਂ, ਛੋਟੀਆਂ ਲੇਡੀਜ਼ ਵੀ ਹੁੰਦੀਆਂ ਜਾਂ ਛੋਟੀਆਂ ਕੁੜੀਆਂ ਹੁੰਦੀਆਂ, ਲੜਕੀਆਂ ਹੁੰਦੀਆਂ, ਉਹਨਾਂ ਦੇ ਵਿੱਚ ਅਨਵਾਂਟਿਡ ਹੇਅਰਸ ਜਿਹੜੇ ਹੁੰਦੇ ਆ, ਜਿਵੇਂ ਮੂੰਹ ਤੇ ਕੁੜੀਆਂ ਦੇ ਮੂੰਹ ਤੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਆ, ਹਾਂਜੀ ਹਾਂ, ਜਿਵੇਂ ਬੰਦਿਆਂ ਦੀਆਂ ਮੁੱਛਾਂ ਹੁੰਦੀਆਂ, ਲੇਡੀਜ਼ ਵੀ ਮੁੱਛਾਂ ਵਾਲੀਆਂ ਜਗ੍ਹਾ ਤੇ ਕੁੜੀਆਂ ਦੇ ਵੀ ਮੁੱਛਾਂ ਵਾਲੀ ਜਗ੍ਹਾ ਤੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਆ, ਦਾੜੀ ਵਾਲੀ ਜਗ੍ਹਾ ਤੇ ਵੀ ਵਾਲ ਆਉਣੇ ਸ਼ੁਰੂ ਹੋ ਜਾਂਦੇ ਆ, ਤੇ ਕਈ ਕਈ ਵਾਰ ਜਦੋਂ ਇੰਨਾ ਇਮਬੈਲੈਂਸ ਹੋ ਜਾਂਦਾ, ਇੰਨਾ ਮੇਲ ਹਾਰਮੋਨ ਲੇਡੀਜ਼ ਦੇ ਵਿੱਚ ਵੱਧ ਜਾਂਦਾ ਤਾਂ, ਬਟ ਉਹ ਰੇਅਰ ਹੁੰਦਾ, ਕਦੇ ਕਦੇ ਸਨ, ਮੈਨੂੰ 20-25 ਸਾਲ ਦੀ ਪ੍ਰੈਕਟਿਸ ਦੇ ਵਿੱਚ ਮੈਨੂੰ ਤਾਂ ਹਾਲੇ ਤਾਈਂ 2-3 ਪੇਸ਼ੈਂਟ ਇਸ ਤਰ੍ਹਾਂ ਦੇ ਦੇਖਣ ਨੂੰ ਮਿਲੇ ਜੀ, ਉਹ ਲੇਡੀਜ਼ ਕਹਿੰਦੇ ਉਹਨਾਂ ਦੇ ਬੰਦਿਆਂ ਵਾਂਗੂ ਛਾਤੀ ਤੇ ਚੈਸਟ ਤੇ ਵੀ ਵਾਲ ਆਉਣੇ ਸ਼ੁਰੂ ਹੋ ਜਾਂਦੇ ਆ, ਸੋ ਇਹ ਇੱਕ ਬਹੁਤ ਵੱਡਾ ਮਤਲਬ ਸਟਿਗਮਾ ਹੈਗਾ, ਸ਼ੁਸ਼ੂ ਸਟਿਗਮਾ ਆਪਾਂ ਦੇਖ ਰਹੇ ਸਮਾਜ ਦੇ ਵਿੱਚ, ਆਪਣੀਆਂ ਕੁੜੀਆਂ ਧੀਆਂ ਭੈਣਾਂ ਮਤਲਬ ਲੇਡੀਜ਼ ਦੇ ਵਿੱਚ ਬਹੁਤ ਲੇਡੀਜ਼ ਦੇ ਵਿੱਚ ਇਹ ਦਿੱਕਤਾਂ ਆਉਂਦੀਆਂ, ਸੋ ਇਹ ਦਿੱਕਤਾਂ ਜਿਹੜੀਆਂ ਹੁੰਦੀਆਂ ਇਹਦੇ ਪਿੱਛੇ ਪੀਸੀਓਡੀ ਕੌਜ਼ ਹੀ ਹੁੰਦਾ ਜੀ, ਪੋਲੀਸਿਸਟਿਕ, ਕਿਉਂਕਿ ਜਦੋਂ ਓਵਰੀਜ਼ ਦਾ ਫੰਕਸ਼ਨ ਠੀਕ ਨਹੀਂ ਹੁੰਦਾ, ਉਹਨਾਂ ਨੇ ਜਿਹੜਾ ਫੀਮੇਲ ਹਾਰਮੋਨ ਬਣਾਉਣਾ ਹੁੰਦਾ ਉਹ ਹਾਰਮੋਨ ਇਮਬੈਲੈਂਸ ਹੋ ਕੇ ਉਹਦੀ ਜਗ੍ਹਾ ਮੇਲ ਹਾਰਮੋਨ ਵਧਣਾ ਸ਼ੁਰੂ ਹੋ ਜਾਂਦਾ, ਤਾਂ ਉਹ ਮੇਲ ਹਾਰਮੋਨ ਦੇ ਕਾਰਨ ਹੀ ਮਤਲਬ ਲੇਡੀਜ਼ ਦੇ ਵਿੱਚ ਮੇਲ ਦੇ ਕੈਰੇਕਟਰ ਆਉਣੇ ਸ਼ੁਰੂ ਹੁੰਦੇ ਆ,
अनवॉन्टेड हेयर आने शुरू हो जाते हैं, दाढ़ी मुछा ते बाल आने शुरू हो जाते हैं, ओहदे फिर वास्ते आपां मतलब कि अजकल भी ट्रीटमेंट कराउंदे आ, लेजर वगैरा कराउंदे आ भी ओह चीजा, पर बेसिकली ओहदे पिछे वजह इह है। एलोपैथी दे विच मैं इह रेडियो दे माध्यम से दसना चाहुंदा सिद्धू साहब भी एलोपैथी दे विच पीसीओडी दा कोई इन्ना ढुकमा ट्रीटमेंट नहीं जी। बस किसी नूं कोई सैट आ गया तो ठीक है, नहीं सैट आया तो उवे आ, बट होम्योपैथी दे विच टाइम तो जरूर लगदा। असी पेशेंट मेरे कोल बहुत ठीक होए ने, मतलब आए ज्यादा नहीं तो हो सकता 20-25-30 पेशेंट ठीक होए ने, ते उन्हां नूं टाइम तो जरूर 8-9 महीने साल वांगू लगदा। पर यह दिक्कत मतलब जिहड़े पीसीओडी कारण कुड़ियां च लेडीज च बाल वध आउण लग जांदे, ओह ठीक हो जांदी है जी। ते इस तों बाद एक होर जिहड़ी दिक्कत भी सब तों ज्यादा औखी आउंदी है, ओह जिहड़ी मैरिड लेडीज हैगी है, मैरिड उन्हां च आउंदी है कि उन्हां च फर्टिलिटी खत्म हो जांदी है, इनफर्टिलिटी हो जांदी, बच्चा पैदा नहीं हुंदा, क्योंकि जदों एग नहीं बनदा, एग दा स्पर्म दे नाल फ्यूज नहीं हुंदा, मेल नहीं हुंदा, तां उहदे नाल बच्चा नहीं मतलब ठहरदा, बच्चा नहीं पैदा हुंदा। सो लेडीज दे विच इक बांझ पण दा मतलब बच्चा पैदा ना होण दा भी इक मेन कारण पीसीओडी है। जिहड़े भी श्रोते ने तुहानूं इह दस्सिया, बहुत वधिया क्वेश्चन उन्हां ने पुछिया। सो इहदा ट्रीटमेंट सजनो जरूर कराउणा चाहीदा, इहदे वास्ते कोई आई नहीं भी मतलब कोई औखा ट्रीटमेंट है जां कोई महंगा ट्रीटमेंट है, बहुत वधिया होम्योपैथी दे विच इहदा इलाज है जी। बट लंबा पैंदा ते इह डॉक्टर नूं ही मिलके ठीक होगा, इहनूं आपां कई कई दवाइया दा दवाइया दे नाल जे 2-4 दवाइया कोई दसण नाल आए ठीक नहीं हुंदा। सो इह पीसीओडी दा मतलब जरूर ध्यान रखना चाहीदा, इन्हां चीजां दा इलाज कराउणा चाहीदा। इह सिद्धू साहब कई चीजां नूं ध्यान रखण वाली वी गल हैगी है वी पीसीओडी मोस्टली जिहड़ियां लड़कियां अजकल फास्ट फूड जिहड़ियां आउंदे अजकल चिप्स चलन लग गए, कुरकरे हो गए, पीजा हो गया, बर्गर हो गए, इह चीजां जिहड़ा फास्ट फूड है जां ज्यादा कोई स्पाइसी फ्राइड चीजां ज्यादा खांदे है, उन्हां नूं बच्चियां नूं उन्हां लड़कियां नूं उन्हां लेडीज नूं इह ज्यादा हुंदा। सो रेडियो दे माध्यम ते मैनूं इही कहना चाहुंदा वी इन्हां चीजां नूं अवॉयड करन, इह आपदे साफ सुथरा दाल फुलका घर दी सब्जी दाल न्यूट्रिशियस डाइट फल सब्जियां दही लस्सी दुध इह चीजां खान पीन, तां इन्हां चीजां दा इलाज मतलब इह हो जांदा है जी। कोई ज्यादा वरी दी गल नहीं, बट टाइम कंज्यूमिंग जरूर है, हो जांदा है, इलाज है इस चीज दा। डॉक्टर साहब जिहड़े सीजनल डिसीजेज हुंदियां ने आपां जो देखदे आं तो कुछ के हो जाए जिम्मे नजला हो गया रेशा हो गया, एदा भी कोई हल पक्का हो जाता जा फिर यह कि दवाई जिन्ना चर लेंदे गए उन्ना चर ठीक है जो छड़ती फिर बढ़ गया। ए हुण जिवें सिद्धू साहब हुण अपना अज 1 सितंबर हो गया, सितंबर शुरू हो गया, मोस्टली साल दे विच दो जगह दो टाइम मौसम बदलते है, उधरों तां जिवें मार्च अप्रैल दे विच मौसम बदलदा, इधरों मतलब सितंबर अक्तूबर दे विच मौसम बदलना शुरू हुंदा है। जदों मौसम बदलना शुरू हुंदा उहदे नाल की हुंदा ब्लड दे विच चेंजेस आउंदी है, जदों ब्लड च चेंजेस आउंदियां तां ब्लड दे विच जिहड़े एलर्जी दे सैल हैगे आ ओह ईओसिनोफिल ब्लड दे विच हुंदे अपने सैल, ओह जिहड़ी काउंटराइज होनी शुरू हो जांदी है, ओहदा जिहड़े टैस्ट हैगे आ जदों असीं टोटल आईजीई लैवल इस तरह दे टैस्ट कराउंदे आ, टोटल ईओसिनोफिल काउंट कराउंदे आ, सीबीसी कराउंदे आ, तां उहदे नाल इक डॉक्टर नूं सानूं पता लग जांदा वी इह एलर्जी दे सैल वधे हुए आ। जे तो देखो किसी नूं सीजनल कोई प्रॉब्लम हुंदी है जिवें हुण अजकल मौसम बदल रहा, नजला रेशा छिक्का गला खराब हर एक नूं होना है, सारे नूं हुंदा, पेशेंट नूं हुंदा, डॉक्टर नूं हुंदा, जे तो कोई इस तरह की ट्रीटमेंट है वह तो देखो उवें कुछ क दिन दवाइया खाओ, जिवें अंग्रेजी खाने होम्योपैथी भी खाओ, 5-7 दिन खाओ, 10 दिन खाओ, वो वो हफ्ता 10 दिन ठीक हो जाता है, कोई होर दवाई लैण दी जरूरत। श्रोते साडे नाल ने, डॉक्टर साहब आपां इन्हां नूं वी शामिल कर लईए, की कहना चाहते ने यह भी जानते हैं। हाँ जी स्वागत। हाँ जी हेलो सत श्रीकाल जी सिद्धू साहब जी जी हाँ जी भाजी डॉक्टर साहब मैं एक पूछना सी लूपस का कोई हल हैगा जी, लूपस ऑटोइम्यून डिजीज जिहड़ी प्रॉब्लम है ओहदा कोल हैगा आयुर्वेदिक विच इलाज जी? डॉक्टर साहब लग गया जी पता सुनो। हाँ जी हाँ हाँ लूपस जी जी भाई जी सुनो फिर ओके जी ठीक है जी ओके जी थैंक यू। मैं फोन कट के सुनदा जी जरूर जी जरूर जी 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 फोन कट के सुनो यही बढ़िया गल हुंदी है जी। हां जी जे जे देखो जी जो इम्यून डिजीज है इम्यून डिसऑर्डर्स ने इम्यून दी कोई भी डिजीज हैगी है
ਉਹਨਾਂ ਦਾ ਸਭ ਤੋਂ ਬੈਸਟ ਜਿਹੜਾ ਟਰੀਟਮੈਂਟ ਹੈਗਾ ਉਹ ਹੋਮਿਓਪੈਥੀ ਕੀ ਹੈ। ਐਲੋਪੈਥੀ ਚ ਸਿੱਧੂ ਸਾਹਿਬ ਇਸਦਾ ਅੱਜ ਤੱਕ ਕੋਈ ਟਰੀਟਮੈਂਟ ਨਹੀਂ ਜੀ, ਮਤਲਬ ਆਰ ਜੀ ਟਰੀਟਮੈਂਟ ਹੈ। ਬਟ ਲੂਪਸ ਜਿਵੇਂ ਇਹਨਾਂ ਨੇ ਦੱਸਿਆ, ਲੂਪਸ ਦਾ ਕਿਉਂਕਿ ਆਟੋਇਮਿਊਨ ਡਿਜ਼ੀਜ਼ ਹੈ, ਇਮਿਊਨ ਸਿਸਟਮ ਦੇ ਨਾਲ ਰਿਲੇਟਡ ਹੈ, ਸੋ ਇਹਦਾ ਇਸ ਚੀਜ਼ ਦਾ ਹੋਮਿਓਪੈਥੀ ਦੇ ਵਿੱਚ ਬਹੁਤ ਵਧੀਆ। ਤੁਸੀਂ ਮੈਨੂੰ ਆਪਦੀਆਂ ਰਿਪੋਰਟਸ ਵਗੈਰਾ ਸੈਂਡ ਕਰੋ ਸਰ, ਠੀਕ ਹੈ, ਤੁਸੀਂ ਮੇਰੇ ਨਾਲ ਫੋਨ ਤੇ ਕੰਟੈਕਟ ਕਰੋ। ਬਟ ਇਹ ਲੰਬਾ ਟਾਈਮ ਦਵਾਈ ਖਾਣੀ ਪੈਣੀ ਹੈ, ਜਾਂ ਜੇ ਤੁਸੀਂ ਮੇਰੇ ਕੋਲ ਨਹੀਂ ਆ ਸਕਦੇ, ਤੁਸੀਂ ਲੋਕਲ ਆਪਦੇ ਹੋਮਿਓਪੈਥ ਡਾਕਟਰ ਕੋਲੋਂ, ਮੈਂ ਤੁਹਾਨੂੰ ਇਹੀ ਐਡਵਾਈਸ ਕਰੂੰਗਾ ਵੀ ਦਵਾਈ ਹੋਮਿਓਪੈਥੀ ਲਓ, ਲਗਾਤਾਰ ਖਾਓ, ਔਰ ਹੋਮਿਓਪੈਥੀ ਦਵਾਈ ਨੂੰ ਕੋਈ ਕਾਹਲੀ ਚ ਨਾ ਦੇਖੋ, ਤੁਸੀਂ ਕਰੀਓ ਲਗਾਤਾਰ ਦਵਾਈ ਖਾਈਓ। ਲੂਪਸ ਜਿਹੜਾ ਆਟੋਇਮਿਊਨ ਡਿਜ਼ੀਜ਼ ਹੈ, ਇਹਦਾ ਲੂਪਸ ਦਾ ਮਤਲਬ ਹੋਮਿਓਪੈਥੀ ਦੇ ਵਿੱਚ 100% ਟ੍ਰੀਟਮੈਂਟ ਹੈ ਜੀ ਜੀ। ਸੋ ਜਿਵੇਂ ਆਪਾਂ ਗੱਲ ਕਰ ਰਹੇ ਸੀ ਐਲਰਜੀ ਦੀ, ਐਲਰਜੀ ਸਿੱਧੂ ਸਾਹਿਬ ਜੇ ਤਾਂ ਕਿਸੇ ਨੂੰ ਕੋਈ ਮੌਸਮ ਦੇ ਕੋਈ 5-7 ਦਿਨਾਂ ਦੀ, ਤਾਂ ਉਹੀ ਹੋਮਿਓਪੈਥੀ ਦਵਾਈ ਨਾਲ ਸਾਡੇ ਨਾਲ ਵੀ 2-4 ਦਿਨ ਦੀ ਹਫ਼ਤੇ ਦਵਾਈ ਨਾਲ ਠੀਕ ਹੋ ਜੂ। ਬਟ ਕਈ ਪੇਸ਼ੈਂਟ ਦੇ ਵਿੱਚ ਆਪਾਂ ਦੇਖਣ ਨੂੰ ਮਿਲਦਾ ਵੀ ਲਗਾਤਾਰ ਹੀ ਨਜ਼ਲਾ ਰੇਸ਼ਾ ਛਿੱਕਾ ਸਾਰਾ ਸਾਲ ਹੀ ਰਹਿੰਦੀ ਹੈ, ਉਹਨਾਂ ਦੇ ਵਿੱਚ ਦੈਟ ਮੀਨਸ ਆਈ ਜੀ ਈ ਲੈਵਲ ਜਿਹੜਾ ਹੁੰਦਾ ਈਓਸਿਨੋਫਿਲ ਕਾਊਂਟ ਹੁੰਦਾ ਉਹ ਬਹੁਤ ਵਧਿਆ ਹੁੰਦਾ, ਉਹ ਬਲੱਡ ਦੇ ਵਿੱਚ ਹੀ ਮਿਕਸ ਹੋਇਆ ਰਹਿੰਦਾ ਜੋ ਰੇਜ਼ਡ ਬਲੱਡ ਮਤਲਬ ਹੈਗਾ ਐਲਰਜੀ ਦਾ, ਜਦੋਂ ਤਾਈ ਉਹ ਬਲੱਡ ਦੇ ਵਿੱਚ ਰੇਜ਼ਡ ਐਲਰਜੀ ਦੇ ਜਿਹੜੀ ਕਾਊਂਟ ਹੈਗੀ ਆ ਉਹ ਨਹੀਂ ਘਟਾ ਕੇ ਨਾਰਮਲ ਲਿਆਂਦੀ ਜਾਂਦੀ, ਉਨੀ ਦੇਰ ਤਾਈ ਉਹਨਾਂ ਨੂੰ ਕੋਈ ਵੀ ਐਲਰਜਨ ਮਿਲੇ, ਕੋਈ ਮਾੜੀ ਜੀ ਧੂੜ ਮਿੱਟੀ ਮਿਲੇ, ਠੀਕ ਹੈ ਨਾ, ਕੋਈ ਮਾੜੀ ਜੀ ਤੇਜ਼ ਸਮੈਲ ਜਿਵੇਂ ਕੋਈ ਪਰਫਿਊਮ ਦੀ ਸਮੈਲ ਹੈ ਜਾਂ ਕੁਛ ਹੋਰ ਸਮੈਲ ਹੈਗੀ ਹੈ ਇਹੋ ਜਿਹੀ ਮਿਲੇ, ਜਾਂ ਕੋਈ ਮਾੜਾ ਜਿਹਾ ਟੈਂਪਰੇਚਰ ਵੇਰੀਏਸ਼ਨ ਮਿਲੇ, ਕੋਈ ਇਕਦਮ ਗਰਮੀ ਚੋਂ ਬੰਦਾ ਠੰਡ ਚ ਜਾਂਦਾ ਏਸੀ ਚ ਜਾਂਦਾ, ਜਾਂ ਏਸੀ ਚੋਂ ਇਕਦਮ ਧੁੱਪ ਆਉਂਦਾ, ਜਾਂ ਰਜਾਈ ਚੋਂ ਇਕਦਮ ਬਾਹਰ ਨਿਕਲਦਾ ਸਰਦੀਆਂ ਚ, ਠੀਕ ਹੈ ਨਾ, ਇਨ੍ਹਾਂ ਚੀਜ਼ਾਂ ਦੇ ਐਲਰਜਨ ਨੂੰ ਬੋਲਦੇ ਆ। ਇਹ ਜਦੋਂ ਵੀ ਕੋਈ ਐਲਰਜਨ ਉਹਨਾਂ ਨੂੰ ਮਿਲਣਗੇ, ਨਾਲ ਦੀ ਨਾਲ ਉਹ ਜਿਹੜਾ ਰਿਐਕਟ ਕਰਕੇ ਐਲਰਜੀ ਵਧਾਊਗੀ, ਐਲਰਜੀ ਵਧਾਉਣ ਨਾਲ ਨਜ਼ਲਾ ਰੇਸ਼ਾ ਛਿੱਕਾ ਮਤਲਬ ਹੋ ਜਾਂਦਾ। ਸੋ ਇਹ ਜੋ ਨਜ਼ਲਾ ਰੇਸ਼ਾ ਛਿੱਕਾ ਇਹਦਾ ਇਲਾਜ ਬਿਲਕੁਲ ਹੈ, ਠੀਕ ਹੋ ਜਾਣਗੇ, ਪੂਰੇ ਕਿਓਰ ਹੋ ਸਕਦੇ ਆ। ਕਦੇ ਵੀ ਕਿਸੇ ਟਾਈਮ ਕਿਸੇ ਨੂੰ ਕੋਈ ਤਕਲੀਫ਼ ਹੁੰਦੀ ਹੈ, ਜੇ ਤਾਂ ਕੋਈ ਥੋੜੇ ਟਾਈਮ ਵਾਲਾ ਤੁਸੀਂ ਦਵਾਈ ਲਓ ਠੀਕ ਹੋ ਜਾਓਗੇ, ਜੇ ਲੰਬਾ ਟਾਈਮ ਹੈ ਤਾਂ ਡਾਕਟਰ ਨੂੰ ਜਾਂ ਬਿਮਾਰੀ ਨੂੰ ਵੀ ਦੇਖੋ, ਤੁਹਾਨੂੰ ਟਾਈਮ ਦੇਣਾ ਪਊਗਾ ਠੀਕ ਹੋਣ ਨੂੰ, ਪਰ ਠੀਕ ਜ਼ਰੂਰ ਹੋਵੋਗੇ, ਕੋਈ ਐਸੀ ਗੱਲ ਨਹੀਂ। ਜੇ ਕਿਸੇ ਦਾ 100% ਨਹੀਂ ਤਾਂ ਮਤਲਬ 80%, 70% ਇੰਨਾ ਇਲਾਜ ਹੋ ਸਕਦਾ, ਬਟ ਆਏ ਨੀ ਵੀ ਕੋਈ ਡਿਸਅਪੋਇੰਟ ਹੋਵੇ ਮੈਂ ਠੀਕ ਨੀ ਹੋਇਆ, ਠੀਕ ਜ਼ਰੂਰ ਹੋਊਗਾ। ਸੋ ਇਹ ਸੀਜ਼ਨਲ ਐਲਰਜੀ ਹੈ, ਇਹਨਾਂ ਦਿਨਾਂ ਚ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਕਈ ਚੀਜ਼ਾਂ ਦਾ, ਵੈਸੇ ਬਚਾ, ਕਿਉਂਕਿ ਹੁਣ ਠੰਡ ਦਾ ਮੌਸਮ ਸ਼ੁਰੂ ਹੋਊਗਾ। ਰੇਡੀਓ ਦੇ ਮਾਧਿਅਮ ਤੇ ਮੈਂ ਸਾਰੇ ਆਪਣੇ ਲਿਸਨਰਸ ਵਿਊਅਰਸ ਜਿਹੜੇ ਹੈਗੇ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਵੀ ਹੁਣ ਜ਼ਿਆਦਾ ਠੰਡੀਆਂ ਚੀਜ਼ਾਂ ਜਿਹੜੀਆਂ ਇਹ ਘੱਟ ਕਰ ਦੋ, ਦਹੀਂ ਲੱਸੀ ਵਗੈਰਾ ਕੋਸ਼ਿਸ਼ ਕਰੋ, ਜੇ ਤਾਂ ਤੁਹਾਨੂੰ ਮਾਫ਼ ਕਿਆ ਤਾਂ ਠੀਕ ਹੈ, ਜੇ ਤੁਸੀਂ ਨਹੀਂ ਮਾਫ਼ ਜਾਂ ਨਾਰਮਲ ਜਿਹਾ ਤਾਂ ਇਹ ਤੁਸੀਂ ਅਵਾਇਡ ਕਰੋ, ਘੱਟ ਖਾਓ, ਠੀਕ ਹੈ ਜੀ, ਠੰਡੀਆਂ ਖੱਟੀਆਂ ਚੀਜ਼ਾਂ ਅਵਾਇਡ ਕਰੋ, ਕੋਈ ਜਿਵੇਂ ਤੁਲਸੀ ਦੇ ਪੱਤੇ ਆ ਉਹ ਪਾਣੀ ਚ ਉਬਾਲ ਕੇ ਉਹ ਪੀ ਸਕਦੇ ਹੋ, ਠੀਕ ਹੈ ਨਾ ਜੀ, ਕੋਈ ਗਰਾਰੇ ਕਰ ਸਕਦੇ ਹੋ ਜੇ ਗਲੇ ਗੁਲੇ ਖਰਾਬ ਹੈਗੇ ਆ, ਤੇ ਚਨੇ ਜਿਹੜੇ ਡਾਇਟ ਹੈਗੇ ਕਾਲੇ ਛੋਲੇ ਜਿਹੜੇ ਭੁੱਜੇ ਹੋਏ ਹੈਗੇ ਆ ਉਹ, ਤੇ ਗੁੜ ਸਭ ਤੋਂ ਬੈਸਟ ਟੋਨਿਕ ਹੈ ਜੀ ਐਲਰਜੀ ਦੇ ਪੇਸ਼ੈਂਟਸ ਲਈ, ਜਾਂ ਵੈਸੇ ਵੀ ਕਿਸੇ ਲਈ ਲਾ ਲਓ, ਜਾਂ ਜੇ ਕੋਈ ਨਾਨ ਵੈਜ ਖਾਂਦੇ ਆ ਤਾਂ ਬੋਇਲਡ ਐਗ ਵਗੈਰਾ ਹੈਗਾ, ਕੋਈ ਮਤਲਬ ਚਿਕਨ ਵਗੈਰਾ ਹੈਗਾ, ਖਰੋੜੇ ਹੈਗੇ, ਇਹ ਚੀਜ਼ਾਂ ਹੌਲੀ ਹੌਲੀ ਸ਼ੁਰੂ ਹੋ ਜਾਣਗੇ, ਡਾਇਟ ਉਸ ਹਿਸਾਬ ਨਾਲ ਬਣ ਜਾਂਦੀ ਹੈ। ਇਹ ਚੀਜ਼ਾਂ ਵੱਲ ਜ਼ਿਆਦਾ ਮਤਲਬ ਆਪਦਾ ਧਿਆਨ ਰੱਖੋ, ਠੰਡੀਆਂ ਖੱਟੀਆਂ ਚੀਜ਼ਾਂ ਨੂੰ ਮਤਲਬ ਬਾਏ ਬਾਏ ਕਹਿਣ ਦਾ ਟਾਈਮ ਹੁਣ ਸ਼ੁਰੂ ਹੋ ਰਿਹਾ, ਸੋ ਜਦੋਂ ਆਪਾਂ ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਰੱਖਾਂਗੇ ਤਾਂ ਐਲਰਜੀ ਠੀਕ ਹੋਜੂ। ਜੇ ਨਾ ਐਲਰਜੀ ਨੂੰ ਆਪਾਂ ਕੋਈ ਕੰਟਰੋਲ ਕਰਦੇ ਹਾਂ ਫਿਰ ਇਹ ਅੱਗੇ ਵੱਧ ਕੇ ਕਈ ਵਾਰ ਕੀ ਹੁੰਦਾ ਵੀ ਜਿਵੇਂ ਅਸੀਂ ਦੇਖਦੇ ਹਾਂ ਵੀ ਲਾਈਕ ਨੱਕ ਬੰਦ ਹੋਣਾ, ਜਿਵੇਂ ਨੇਜ਼ਲ ਪੋਲਿਸ਼ ਵਗੈਰਾ ਹੁੰਦੇ ਆ, ਨੱਕ ਦੇ ਵਿੱਚ ਮਾਸ ਵਧਣਾ, ਇਹ ਚੀਜ਼ਾਂ ਦਿੱਕਤਾਂ ਫਿਰ ਅੱਗੇ ਦੇ ਅੱਗੇ ਜਿਵੇਂ ਸਰਦੀ ਸ਼ੁਰੂ ਹੁੰਦੀ ਹੈ ਇਹ ਪੇਸ਼ੈਂਟਸ ਨੂੰ ਆਉਂਦੀ ਹੈ। ਸੋ ਜਿੱਥੋਂ ਤਾਈ ਹੈ ਵੀ ਸ਼ੁਰੂਆਤੀ ਮਤਲਬ ਚੀਜ਼ ਜਿਹੜੀ ਸ਼ੁਰੂਆਤੀ ਕੋਈ ਹੈਗੀ ਉਹਨੂੰ ਆਪਾਂ ਉੱਥੇ ਹੀ ਕੰਟਰੋਲ ਕਰ ਲਈਏ ਜ਼ਿਆਦਾ ਬੈਟਰ ਰਹੂਗਾ, ਨਹੀਂ ਫਿਰ ਇਹ ਚੀਜ਼ਾਂ ਵੱਧਦੀਆਂ। ਸਰ ਡਾਕਟਰ ਸਾਹਿਬ, ਜੇ ਨੱਕ ਦਾ ਮਾਸ ਵੱਧ ਜਾਂਦਾ ਕਈ ਵਾਰੀ ਤੇ ਉਹਦਾ ਕੋਈ ਟ੍ਰੀਟਮੈਂਟ? ਬਿਲਕੁਲ ਹੈ ਸਰ, ਪਹਿਲਾਂ ਤਾਂ ਦੇਖੋ ਨੱਕ ਦਾ ਮੈਂ ਸਾਰੇ ਲਿਸਨਰਸ ਨੂੰ ਦੱਸਣਾ ਚਾਹੁੰਦਾ, ਨੱਕ ਦਾ ਮਾਸ ਵਧਣਾ ਇਸ ਟਾਈਪ ਕੋਈ ਮਾਸ ਨਹੀਂ ਹੁੰਦਾ, ਨੱਕ ਦੇ ਅੰਦਰ ਆਪਣੀ ਇੱਕ ਝਿੱਲੀ ਹੁੰਦੀ ਹੈ, ਸਾਰਿਆਂ ਦੇ ਹੁੰਦੀ ਹੈ, ਤੁਹਾਡੇ ਆ, ਮੇਰੇ ਆ, ਹਰ ਇੱਕ ਦੇ ਆ, ਉਹ ਝਿੱਲੀ ਦੇ ਵਿੱਚ ਜਦੋਂ ਕਿਸੇ ਨੂੰ ਰੇਸ਼ਾ ਹੋਣ ਲੱਗ ਜਾਂਦਾ, ਜਦੋਂ ਰੇਸ਼ਾ ਉੱਪਰੋਂ ਆਉਂਦਾ, ਜੇ ਤਾਂ ਕਿਸੇ ਦਾ ਸਿੰਪਲ ਕੋਈ ਰੇਸ਼ਾ ਹੁੰਦਾ ਬਿਨਾਂ ਇਨਫੈਕਸ਼ਨ ਵਾਲਾ ਰੇਸ਼ਾ ਜਿਹਨੂੰ ਆਪਾਂ ਪਾਣੀ ਵਰਤਿਆ ਰੇਸ਼ਾ ਕਹਿ ਸਕਦੇ ਹਾਂ, ਉਹ ਤਾਂ ਉਵੇਂ ਤੁਰਿਆ ਹੁੰਦਾ, ਉਹਦੇ ਨਾਲ ਕੋਈ ਮਾਸ ਦਾ ਰਿਐਕਸ਼ਨ ਨਹੀਂ ਹੁੰਦਾ, ਨਹੀਂ ਕੋਈ ਮਾਸ ਨੂੰ ਫੁੱਲਦਾ ਨਹੀਂ ਵੱਧਦਾ ਨਹੀਂ, ਬਟ ਕਈਆਂ ਦਾ ਰੇਸ਼ਾ ਇਨਫੈਕਟਡ ਹੁੰਦਾ, ਤੁਸੀਂ ਉਹ ਵੀ ਦੇਖੋ ਸਿੱਧੂ ਸਾਹਿਬ, ਆਪਾਂ ਕਈ ਵਾਰ ਬੈਠੇ ਹੁੰਦੇ ਕਿਸੇ ਕੋਲ, ਕਈਆਂ ਦਾ ਨਜ਼ਲਾ ਜ਼ੁਕਾਮ ਛਿੱਕਾਂ ਮਾਰੀ ਜਾਣਾ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਆਪਾਂ ਆਰਾਮ ਨਾਲ ਬਾਹਰ ਆ ਜਾਂਦੇ ਹਾਂ ਗੱਲ ਕਰਕੇ,
ਕਈਆਂ ਦਾ ਕੋਈ ਇੰਨਾ ਹੁੰਦਾ ਉਹ ਦੋ ਮਿੰਟ ਵੀ ਤੁਹਾਡੇ ਕੋਲ ਬਹਿ ਜੇ ਨਾਲ ਦੀ ਨਾਲ ਤੁਹਾਨੂੰ ਵੀ ਸੁਰ ਜੀ ਮਤਲਬ ਇਸ ਤਰ੍ਹਾਂ ਦੀ ਤਕਲੀਫਾਂ ਸ਼ੁਰੂ ਹੋ ਜਾਂਦੀਆਂ। ਸੋ ਕਈਆਂ ਦਾ ਰੇਸ਼ਾ ਇਨਫੈਕਟਡ ਹੁੰਦਾ, ਮੇਰਾ ਕਹਿਣ ਦਾ ਮਤਲਬ ਜਦੋਂ ਇਨਫੈਕਟਡ ਜਿਨ੍ਹਾਂ ਦਾ ਰੇਸ਼ਾ ਹੁੰਦਾ ਜਦੋਂ ਰੇਸ਼ਾ ਨੱਕ ਦੀ ਝਿੱਲੀ ਦੇ ਉੱਪਰੋਂ ਵਗਦਾ ਤਾਂ ਉਹਦੇ ਨਾਲ ਉਹਦਾ ਰਿਐਕਸ਼ਨ ਹੋ ਕੇ ਨੱਕ ਦੀ ਝਿੱਲੀ ਫੁੱਲਣੀ ਸ਼ੁਰੂ ਹੋ ਜਾਂਦੀ ਹੈ, ਉਸ ਨੂੰ ਅਸੀਂ ਨੱਕ ਦਾ ਮਾਸ ਜਾਂ ਨੇਜ਼ਲ ਪੋਲਿਪਸ ਕਹਿੰਦੇ ਹਾਂ। ਉਹ ਐਲੋਪੈਥੀਕਲੀ ਕੀ ਹੁੰਦੇ ਆ ਵੀ ਉਹਨੂੰ ਆਪਰੇਸ਼ਨ ਕਰਕੇ ਕੱਟ ਦਿੰਦੇ ਆ, ਸਾੜ ਦਿੰਦੇ ਆ, ਉਹ ਕੇਰਾ ਤਾਂ ਠੀਕ ਹੋ ਗਿਆ ਬਟ ਉਹ ਪਿੱਛੋਂ ਝਿੱਲੀ ਦਾ ਉਵੇਂ ਹੀ ਸੈਂਸਿਟਿਵ ਰਹਿੰਦੀ ਹੈ ਤੇ ਇਨਫੈਕਸ਼ਨ ਵਾਲਾ ਰੇਸ਼ਾ ਹੁੰਦਾ ਉਹ ਫਿਰ ਤੁਸੀਂ ਦੇਖਿਆ ਹੋਣਾ ਮੋਸਟਲੀ ਕਿ ਸਾਡੇ ਕੋਲ ਪੇਸ਼ੈਂਟ ਆ ਕੇ ਵੀ ਕਹਿੰਦੇ ਆ ਜੀ ਅਸੀਂ ਜੀ ਇਲਾਜ ਉਹ ਕਰਾਇਆ ਸੀ ਆਪਰੇਸ਼ਨ ਬਟ ਪੰਜ ਸੱਤ ਮਹੀਨੇ ਬਾਅਦ ਫਿਰ ਉਵੇਂ ਹੋ ਗਿਆ ਕਿਉਂਕਿ ਕੋਜ ਨੀ ਪਿੱਛੇ ਮਤਲਬ ਐਲੋਪੈਥੀ ਚ ਠੀਕ ਹੁੰਦਾ ਬਟ ਹੋਮਿਓਪੈਥੀ ਚ ਅਸੀਂ ਦਵਾਈਆਂ ਦੇ ਨਾਲ ਉਹ ਰੇਸ਼ੇ ਦੀ ਜਿਹੜੀ ਇਨਫੈਕਸ਼ਨ ਹੁੰਦੀ ਹੈ ਇਨਫੈਕਸ਼ਨ ਵਾਲਾ ਰੇਸ਼ਾ ਹੁੰਦਾ ਉਹਨੂੰ ਖਤਮ ਕਰ ਦਿੰਦੇ ਆ, ਜਿਹੜੀ ਸੈਂਸਿਟੀਵਿਟੀ ਹੁੰਦੀ ਹੈ ਮਿਊਕਸ ਮੈਂਬਰੇਨ ਦੀ ਉਹਨੂੰ ਅਸੀਂ ਮਜ਼ਬੂਤ ਕਰ ਦਿੰਦੇ ਆ। ਸੋ ਉਹਦੇ ਮਜ਼ਬੂਤ ਹੋਣ ਨਾਲ ਇਨਫੈਕਸ਼ਨ ਖਤਮ ਹੋਣ ਨਾਲ ਜੋ ਵਾਰ ਵਾਰ ਜਾਂ ਕੋਈ ਦੂਰੀ ਵਾਲ ਨੱਕ ਦਾ ਮਾਸ ਮਤਲਬ ਫੇਰ ਵਧਣਾ ਇਹ ਚੀਜ਼ ਨੀ ਹੁੰਦੀ, ਇੱਕ ਵਾਰ ਏਸੀ ਦਵਾਈਆਂ ਨਾਲ ਜਦੋਂ ਠੀਕ ਕੀਤਾ ਉਦੋਂ ਬਾਅਦ ਸਾਰੀ ਉਮਰ ਲਈ ਨੱਕ ਦਾ ਮਾਸ ਵਾਲੇ ਪਾਸੋਂ ਕੋਈ ਦਿੱਕਤ ਨੀ ਆਉਂਦੀ ਸੋ ਠੀਕ ਰਹਿੰਦਾ, ਇਹ ਨੱਕ ਦੇ ਮਾਸ ਦਾ ਹੈਗਾ। ਬਿਲਕੁਲ ਡਾਕਟਰ ਸਾਹਿਬ, ਤੁਹਾਡੇ ਨਾਲ ਤਾਲਮੇਲ ਕਰਨਾ ਹੋਵੇ, ਹੁਣ ਮੈਨੂੰ ਤਾਂ ਪਤਾ ਤੁਸੀਂ ਰੰਪਰੇ ਰਹਿੰਦੇ ਹੋ ਤੇ ਕਿਹੜੇ ਵੇਲੇ ਮਿਲਦੇ ਹੋ, ਕੀ ਹੈ ਪਤਾ ਟਿਕਾਣਾ, ਇਹ ਜ਼ਰੂਰ ਦੱਸਿਓ ਜੀ। ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਕਿਸੇ ਵੀ ਟਾਈਮ ਕਿਸੇ ਵੀ ਪੇਸ਼ੈਂਟ ਨੂੰ ਮੇਰੀ ਕਿਸੇ ਵੀ ਆਏ ਨੀ ਵੀ ਆਪਾਂ ਜਿਹੜੇ ਦੋ ਚਾਰ ਡਿਜ਼ੀਜ਼ ਹੁਣ ਖਤਮ ਕੀਤੇ ਡਿਸਕਸ ਇਹਨਾਂ ਤੇ ਹੈ, ਕਿਸੇ ਵੀ ਐਨੀ ਟਾਈਮ ਐਨੀ ਡਿਜ਼ੀਜ਼ ਤੇ ਕਦੋਂ ਮਰਜ਼ੀ ਹੋਮਿਓਪੈਥਿਕ ਟ੍ਰੀਟਮੈਂਟ ਪੁੱਛਣਾ ਹੋਵੇ ਲੈਣਾ ਹੋਵੇ ਮੈਨੂੰ ਕੰਸਲਟ ਕਰਨਾ ਹੋਵੇ ਐਨੀ ਟਾਈਮ ਮੇਰਾ ਮੋਬਾਈਲ ਨੰਬਰ ਹੈ ਜੀ 9815398153। ਮੈਂ ਪੰਜਾਬੀ ਚ ਫੇਰ ਰਿਪੀਟ ਕਰ ਦਿੰਦਾ 98153878723 98153878783 ਕਦੋਂ ਮਰਜ਼ੀ 9815378723 ਤੇ ਮੈਨੂੰ ਕੰਸਲਟ ਕਰ ਸਕਦੇ ਆ, ਜਾਂ ਮੇਰਾ ਐਡਰੈਸ ਹੈ ਡਾਕਟਰ ਜੌੜਾ ਕਲੀਨਿਕ ਐਂਡ ਹੋਮਿਓਪੈਥਿਕ ਰਿਸਰਚ ਸੈਂਟਰ ਰਾਮਪੁਰਾ ਫੂਲ ਬਠਿੰਡਾ ਪੰਜਾਬ। ਐਨੀ ਟਾਈਮ ਕਦੋਂ ਮਰਜ਼ੀ ਤੁਸੀਂ ਮੈਨੂੰ ਇਸ ਨੰਬਰ ਤੇ ਵਟਸਐਪ ਵੀ ਚੱਲਦਾ 9815378723 ਆਪਣੇ ਰਿਪੋਰਟ ਤੁਸੀਂ ਮੈਨੂੰ ਵਟਸਐਪ ਤੇ ਭੇਜ ਕੇ ਤੁਸੀਂ ਜੇ ਕੰਸਲਟ ਵੀ ਕਰਨਾ ਚਾਹੁੰਦੇ ਐਨੀ ਟਾਈਮ ਵੈਲਕਮ, ਕਦੋਂ ਮਰਜ਼ੀ ਮੈਨੂੰ ਤੁਸੀਂ ਟਾਈਮ ਲੈ ਕੇ ਕਰ ਸਕਦੇ ਹੋ ਜੀ। ਜੀ ਬਹੁਤ ਮਿਹਰਬਾਨੀ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ। ਥੈਂਕ ਯੂ ਜੀ, ਥੈਂਕ ਯੂ ਸਿੱਧੂ ਸਾਹਿਬ ਤੁਹਾਡਾ, ਥੈਂਕ ਯੂ ਰੇਡੀਓ ਚੰਨ ਪ੍ਰਦੇਸ਼ੀ ਔਰ ਸਾਰੇ ਲਿਸਨਰ ਦਾ, ਬਹੁਤ ਖੁਸ਼ੀ ਹੋਈ, ਜਿਉਂਦੇ ਵਸਦੇ ਰਹੋ ਤੰਦਰੁਸਤ ਰਹੋ, ਥੈਂਕ ਯੂ ਸੋ ਮਚ, ਚੜ੍ਹਦੀ ਕਲਾ ਜੀ, ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ। ਸੋ ਤੰਦਰੁਸਤ ਰੱਖਣ ਦੇ ਵਾਸਤੇ ਤਾਂ ਆਪਾਂ ਡਾਕਟਰ ਜੌੜਾ ਸਾਹਿਬ ਨਾਲ ਸਾਂਝ ਪਾਈ ਸੀ, ਹੁਣ ਇੱਕ ਬ੍ਰੇਕ ਲੈਂਦੇ ਹਾਂ ਜੀ, ਬ੍ਰੇਕ ਤੋਂ ਬਾਅਦ ਆਪਾਂ ਖਬਰਸਾਰ ਦੀ ਸਾਂਝ ਪਾਵਾਂਗੇ।